जस्टिस देख रहे तुसी, मैं केपी सिंह तुहाडा स्वागत करदा। पंजाब विच महाराजा रणजीत सिंह वर्गा राज होना चाहिए, इहो जिहे बहुत दावे किए जाते हैं। चंगा शासन होना चाहिए, चंगा शासन के विचाले सियासत बहुत होंदी है। पंजाब विच गुड गवर्नेंस है जिहड़ी, वह कित्थे खड़ी हैगी है? एक GGI हुंदी है, गुड गवर्नेंस रैंकिंग हुंदी है, इंडैक्स हुंदा जिहड़ा केंद्र सरकार वल्लों तैयार किया जाता। 18 सूबियां दे विचों जिहड़े आंकड़े इकट्ठे किए गए, 18 सूबियां दे विचों ते पंजाब दा नंबर 13वां आया, ते पंजाब दा नंबर 13वां आया गुड गवर्नेंस ते कैप्टन सरकार जिहड़ी मौजूदा सरकार हैगी है पंजाब सरकार, ते इस तों पहलां जिहड़ी गठजो सरकार अकाली भाजपा सरकार, वह आमो सामने आ के हैगी है। वह कहिंदे हैगे कि पंजाब नूं बीमारू सूबा तुसीं करता हैगा, कैप्टन सरकार कहिंदी हैगी है तुहाडे वेले सब कुछ होया हैगा। विरोधी धिर कहिंदी हैगी है कि इन्हां दोनों धिरां ने पंजाब दा नाश मारता हैगा। बहुत सारे सवाल इहो जिहे हैगे है, पर इस सवाल दे विचाले कोई सवाल यह क्यों नहीं पुछदा पिया गुड गवर्नेंस विच पंजाब बैस्ट क्यों नहीं? यही सवाल मैं पूछूंगा। गुड गवर्नेंस विच 13वीं स्थान पर लड़न वाले हो, पंजाब नूं बैस्ट क्यों नहीं तुसीं वो ऐलान दे, ते उस लई काम क्यों नहीं करते? यही सवाल पूछूंगा, गुड गवर्नेंस विच पंजाब बैस्ट क्यों नहीं? अभी बहस क्यों कर रहे हैं, टू द पॉइंट वे तुम्हें पॉइंट टू पॉइंट दस दिए। GGI तो पंजाब चंगे शासन वाले आंकड़े में देश के 18 सूबे चो पंजाब का 13वां स्थान है। पंजाब देश के 18 जिहड़े वड्डे सूबे है उन्होंने आंकड़े इकट्ठे किए गए गुड गवर्नेंस की रैंकिंग ने, पर सर्दी में पंजाब की सियासत तपा दी है। किहड़े वरियां दे ने आंकड़े, इसते कैप्टन बादल आमो सामने ने। सुखबीर वालों बीमारू सूबा कहने कैप्टन ने पलटवार किया, गठजो सरकार वेले दे ने आंकड़े। आर्थिक प्रशासन के मामले में पंजाब का हाल सब तो माड़ा, हेठले स्थान पर रहा पंजाब। GDP का तकरीबन 14% टैक्स रही वसूलन की बजाय पंजाब ने वसूलिया सिर्फ 8%। ईज़ ऑफ डूइंग बिजनेस के दावे भी हवा होया, 18 सूबे चो 17वें स्थान पर पंजाब। खेती और सहायक धंधे के आधार से तैयार आंकड़े में 15वीं थान पर है पंजाब। मनुखी फसीलों के आंकड़े पंजाब ने दूजा स्थान हासिल किया, यह बेहतर स्थान है। सिक्ख्या तंत्र, जनतक सेहत सहूलत, जनतक मुढ़े ढांचे में पंजाब के हालात जो सुधरे हैं, मेरे को सारी रैंकिंग भी पई है, तो वो कला कला जो पॉइंट पढ़ा तो शायद मैं लगता समा भी घट पै जाएगा। बड़ा सवाल एक पूछा जाएगा इस डिबेट के, बड़ा सवाल यह पूछा जाएगा गुड गवर्नेंस वाले इम्तिहान में पंजाब के नतीजे किहड़ी सियासत ने बिगाड़े, उस सियासत को सवाल करांगे। असी पैनल साडा मौजूद हैगा, उन्होंने तुहाडा तारुफ करा रहे हैं। डॉक्टर पहला गर्ग माहर के तौर पर साडे मौजूद रहेंगे, एक्सपर्ट ने। डॉक्टर गर्ग तुहाडा बहुत स्वागत है। लंबा तजर्बा हैगा पिंडा शहरां ते पाड़े की गल करते, आर्थिक समेंपन की गल करते, इस करके उन्होंने सद्या है। सिक्ख्या तंत्र के पे बिगाड़ की गल करते हैं। डॉक्टर गर्ग तुहाडा बहुत स्वागत है। रिंपल मेडा कांग्रेसी बुला रहे, रिंपल मेडा तुहाडा बहुत स्वागत है। चरणजीत सिंह बराड़ श्रोमणी अकाली दल बुला रहे, बराड़ साहब तुहाडा बहुत स्वागत है। रुपिंदर सिंह मुंडी आम आदमी पार्टी बुला रहे, रुपिंदर सिंह मुंडी तुहाडा बहुत स्वागत है। सब तो पहला सवाल चरणजीत सिंह बराड़ तुहानू कहूँगा, चरणजीत बराड़ विरोधी धिर हमेशा सवाल चुकती है, तो विरोधी धिर तो सवाल भी पहला पूछना चाहिए है कि विरोधी धिर ने सवाल क्यों चुके, क्योंकि हमेशा यह सवाल तुहाडे ते कीता जांदा है कि 10 साल की सरकार ने पंजाब का ग्रित बिगाड़िया, तो हुण तुसीं इहनां ते इल्जाम ला रहे हो बीमारू सूबा पंजाब। देखो एक गल है कि साढ़े वेले 2015 के खेतीबाड़ी का पुरस्कार हिंदुस्तान चो सानू मिलिया, बिजली के मामले के सानू मिलिया, जे सूरजी ऊर्जा की कह लिए सानू मिलिया, और जिहड़ा गवर्नेंस के मामले के प्रधानमंत्री वालों सानू मिलिया, ये 2015 के सारे के सारे प्राप्तियां मिली। होर भी जिहड़ी सी किसी थर्ड रैंकिंग सी इन्वेस्टमेंट के मामले च, इज़ यू डूइंग बिजनेस के लुधियाना साडा टॉप ते सीगा, मतलब इस किस्म दीयां गल्लां हैगियां। मेरे कोल बड़ी लंबी लिस्ट है जिहड़ा भारत दे विचों पंजाब जिहड़ा है बहुत सारियां गल्लां ठीक है, तुहाडी गल ठीक है, पर सवाल यह हैगा चंजी बराड, कैप्टन अमरिंदर सिंह ने कहा कि साल 2014-15 2015-16 2016-17 के आंकड़े है, तो बादल साहब नूं इह नहीं पता कि आंकड़े कदों दे। नहीं नहीं, मेरा नहीं, मेरा नहीं ख्याल, ये गलत गल कर गए और गलत अंकड़े पेश कर गए है। और जो अज पंजाब दे हालात है, इहदा मतलब तुसीं अज दे पंजाब दे हालातां नूं आपां कंपेयर करिए कि बेहतर होए है, किसी भी स्थिति दे विच किसी भी कारण तुसीं चक के देख लो कि किस तरह के हालात बने हुए हैं। इस करके इस चीज़ नूं वैसे ही कह देना कि आपका पल्ला झाड़न लिए कह देना एक वक्री गल है, तुसी कल्ले गवर्नेंस के मुद्दे ते नहीं है, मैं कहूँगा सारिया गल्ला जो इकनोमिक दे आपां देखिए तो भी 18 चो 18वें सूबे ते पब्लिक हैल्थ दे विच समझ लो 5वें थां ते, कल्ला हैल्थ दे विच मैं समझदा कि रैंकिंग जिहड़ी साडे वाली 5वें थां ते सी उह 5वें थां वाली मेंटेन होई है, इहदे च कोई दोरो नहीं है। बाकी इंडस्ट्री के मामले 17वें थां ते है, एग्रीकल्चर का तुसीं अंदाजा ला लो कि 15वें थां ते चले गए, असीं ते फिर 15 दे विच सर्वोत्तम लै रहे हैं, तो यह कहते हैं भी इस करके मैं समझदा कि यह गल्लां नहीं बनदियां, ध्यान देना चाहिए। रविंदर सिंह मुंडी जे तुसीं यह रिपोर्ट पढ़ी हैगी है, तो इस इंडैक्स के विचाले तुहानूं यह समझ आया कि कहड़ी सरकार वेले दे आंकड़े है? देखो जी, सरकार जिहड़ी मर्जी होवे, जिहड़ी इह रैंकिंग हुंदी है, इह कोई इस तरह नहीं भई 1 साल 2 साल 3 साल दे विच इह रैंकिंग कोई बनदी है। जिहड़ी गवर्नेंस बारे कोई रिपोर्ट है, इह सरकारां दा लम्मा समां जिहड़ा पिछे सरकारां रहियां ने, जे आपां 12-13 साल दी उह गल कर लईए, उहदे विच अकाली दल दी सरकार भी रही भाजपा दे नाल रल मिल के, ते उस तों बाद कैप्टन सरकार भी रही, इहनां ने गवर्नेंस बारे करिया कुछ नहीं। पहलां जे आपां अकाली भाजपा सरकार दा देखिए, सब तों वध इंडस्ट्री दा जो पलायन होया, वो उस सरकार के दरम्यान होया, क्योंकि उस सरकार
भी सेंटर दे विच भी सरकार सी ते उन्हां सरकार तों ਉਹ ਕੋਈ ਪੰਜਾਬ ਵਾਸਤੇ ਕੋਈ ਰਿਆਇਤ ਜਿਹੜੀਆਂ ਗਵਾਂਢੀ ਸੂਬਿਆਂ ਨੂੰ ਮਿਲਿਆ ਸੀ ਉਹ ਲੈ ਨਹੀਂ ਸਕੀ ਨਹੀਂ ਇੰਡਸਟਰੀ ਦਾ ਜੇ ਪਲਾਨ ਹੁੰਦਾ ਤੇ ਇਕੱਲੀ ਸੂਬਾ ਸਰਕਾਰ ਥੋੜੀ ਜ਼ਿੰਮੇਵਾਰ ਹੁੰਦੀ ਲਈ ਕਿ ਇਕੱਲੀ ਸੂਬਾ ਸਰਕਾਰ ਜ਼ਿੰਮੇਵਾਰੀ ਆ ਨਹੀਂ ਸਰਕਾਰ ਕੇਂਦਰ ਸਰਕਾਰ ਦੀਆਂ ਨੀਤੀਆਂ ਵੀ ਜ਼ਿੰਮੇਵਾਰ ਆ ਮੋਟੇ ਸਾਹਿਬ ਦੋਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਆ ਪਰ ਜਿਹੜੀ ਹੈਗੀ ਆ ਉਸ ਤੋਂ ਪਿਛਲੀਆਂ ਸਰਕਾਰਾਂ ਨੇ ਵੀ ਵਿਤਕਰੇ ਕੀਤੇ ਆ ਪੰਜਾਬ ਦੇ ਨਾਲ ਇਸ ਗੱਲ ਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ ਪੰਜਾਬ ਦੇ ਨਾਲ ਤਾਂ ਅੱਜ ਕੱਲ੍ਹ ਹਰੇਕ ਸਰਕਾਰ ਨੇ ਵਿਤਕਰਾ ਕਰਿਆ ਦਿੱਲੀ ਹਮੇਸ਼ਾ ਹੀ ਪੰਜਾਬ ਦੇ ਖਿਲਾਫ ਰਹੀ ਹੈ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਤਾਂ ਭਾਈਵਾਲ ਰਿਹਾ ਹਮੇਸ਼ਾ ਹੀ ਭਾਜਪਾ ਨਾਲ ਸੈਂਟਰ ਦੇ ਵਿੱਚ ਉਹਨਾਂ ਨੇ ਪੰਜਾਬ ਲਈ ਕੀ ਲੈ ਕੇ ਤੁਹਾਨੂੰ ਫੇਲਰ ਕਿੰਦਾ ਲੱਗਦਾ ਅਕਾਲੀ ਭਾਜਪਾ ਦਾ ਲੱਗਦਾ ਕਾਂਗਰਸ ਦਾ ਲੱਗਦਾ ਦੋਨਾਂ ਦਾ ਫੇਲ ਦੋਨਾਂ ਦਾ ਫੇਲ ਰਿਪਲ ਬੇਟਾ ਰਿਪਲ ਬੇਟਾ ਤੁਸੀਂ ਹੁਣ ਤਾਂ ਇਲਜ਼ਾਮ ਲਾ ਦਿਓ ਤੁਹਾਡੇ ਤੇ ਲਾ ਦੇਣ ਹੁਣ ਮੌਜੂਦਾ ਸਰਕਾਰ ਹੈ ਕਦੋਂ ਤੱਕ ਤੁਸੀਂ ਇਸ ਗੱਲ ਤੇ ਸਵਾਲ ਚੁੱਕਦੇ ਰਹੋਗੇ ਪਿਛਲੀ ਆ ਸਰਕਾਰ ਨੇ ਆ ਕਰਤਾ ਹੁਣ ਤਾਂ 3 ਵਾਰੇ ਹੁਣ ਹੋ ਗਏ ਆ ਹੁਣ ਤੱਕ ਤੁਸੀਂ ਹਨੀਮੂਨ ਪੀਰੀਅਡ ਚੋਂ ਬਾਹਰ ਨਹੀਂ ਆ ਰਹੇ ਰਿਪਲ ਬੇਟਾ ਮਾਫ ਕਰਨਾ ਕੇਪੀ ਸਾਹਿਬ ਮੈਨੂੰ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਦੇ ਇਹ ਗੁੱਡ ਗਵਰਨਮੈਂਸ ਇੰਡੈਕਸ ਦਾ ਜਿਹੜਾ ਇਹ ਅੰਕੜੇ ਆਏ ਨੇ ਉਸ ਤੋਂ ਤੁਰੰਤ ਜਿਹੜਾ ਇਸ ਨੂੰ ਰਾਜਨੀਤਿਕ ਤਰੀਕੇ ਨਾਲ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਮੈਨੂੰ 2 ਮਿੰਟ ਲਈ ਸਮਾਂ ਦੇਣਾ ਗੱਲ ਇਹ ਹੈ ਕਿ ਜਿਹੜੇ ਗੁੱਡ ਗਵਰਨੈਂਸ ਇੰਡੈਕਸ ਦਾ ਜਿਹੜਾ ਇਹ ਡਾਟਾ ਹੈ ਔਰ ਇਹ ਡਾਟਾ ਜਿਹੜਾ ਹੈ ਜਿੱਥੇ ਵੱਖਰੇ ਵੱਖਰੇ ਜਿਹੜੇ ਚਾਹੇ ਉਹ ਐਜੂਕੇਸ਼ਨ ਤੋਂ ਲੈ ਲਓ ਚਾਹੇ ਉਦਯੋਗ ਤੋਂ ਲੈ ਲਓ ਜਿਹੜਾ ਇਹ ਆਇਆ ਹੈ 2014-15 ਦਾ ਇਹ ਅੰਕੜਾ ਇਸ ਨੂੰ ਆਪਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਬਰਾੜ ਸਾਹਿਬ ਵੈਰੀਫਾਈ ਕਰੋ ਮੈਂ ਵੈਰੀਫਾਈ ਕਰਕੇ ਗੱਲ ਕਰ ਰਿਹਾ ਮੈਂ ਜਿਹੜੀ ਗੱਲ ਕਰ ਰਿਹਾ ਮੈਂ ਵੈਰੀਫਾਈ ਕਰਕੇ ਕਰ ਰਿਹਾ ਤੁਸੀਂ ਔਰ ਤੁਹਾਡੇ ਪ੍ਰਧਾਨ ਨੇ ਬਿਨਾਂ ਵੈਰੀਫਾਈ ਕੀਤਾ ਗਲਤ ਬਿਆਨੀ ਕਰ ਤੁਸੀਂ ਇਸ ਨੂੰ ਕੱਲੀ ਰਾਜਨੀਤਿਕ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਗਲਤ ਕਰੋ ਇਹ ਜਿੰਨੀਆਂ ਵੀ ਜਿਹੜਾ ਇਹ ਜਿਹੜਾ ਰਿਪੋਰਟ ਹੈ ਜਿਹੜਾ ਇਹ ਆਈ ਜਨਤਕ ਹੋਈ ਹੈ ਇਹ ਜਿਹੜੀ ਹੈ 2017 ਤੋਂ ਪਹਿਲਾਂ ਦੀ ਹੈ ਔਰ ਦੂਸਰੀ ਗੱਲ ਇਹ ਹੈ ਕਿ ਜਿੱਥੇ ਅਸੀਂ ਅਸੀਂ ਜਿਹੜਾ 2017 ਦੇ ਵਿੱਚ ਜਦੋਂ ਸੂਬਾ ਸੰਭਾਲਿਆ ਔਰ ਇਹਨਾਂ ਦੇ 10 ਸਾਲਾਂ ਦੇ ਉਸ ਰਾਜ ਭਾਗ ਦੇ ਵਿੱਚ ਸੂਬਾ ਜਿਹੜਾ ਸਾਨੂੰ ਮੰਜੇ ਦੇ ਉੱਤੇ ਬਿਮਾਰ ਪਿਆ ਮਿਲਿਆ ਔਰ ਹਰ ਤਰੀਕੇ ਦੇ ਨਾਲ ਚਾਹੇ ਉਹ ਖੇਤੀਬਾੜੀ 'ਚ ਲੈ ਲਓ ਚਾਹੇ ਇੱਥੋਂ ਉਦਯੋਗ ਲੈ ਲਓ ਚਾਹੇ ਸਿਹਤ ਸਹੂਲਤਾਂ ਲੈ ਲਓ ਸਾਰੇ ਪਾਸਿਓਂ ਜਿਹੜਾ ਪੰਜਾਬ ਜਿਹੜਾ ਬਿਮਾਰ ਸੀ ਔਰ ਅਸੀਂ ਜਿਹੜਾ ਇਹਨਾਂ ਜਿਹੜੇ ਸਾਨੂੰ 2 ਸਾਲ ਮਿਲੇ ਨੇ ਉਸ 2 ਸਾਲਾਂ ਦੇ ਵਿੱਚ ਐਗਰੀਕਲਚਰ ਦੇ ਵਿੱਚ ਅਸੀਂ ਕੰਮ ਕੀਤਾ ਤੁਸੀਂ ਆਉਣ ਵਾਲੇ ਜਿਹੜੇ ਵੀ ਕੋਈ ਡਾਟਾ ਆਏਗਾ ਚਾਹੇ ਗੁੱਡ ਗਵਰਨੈਂਸ ਦਾ ਜਿਹੜਾ ਅਗਲਾ ਡਾਟਾ ਆਏਗਾ ਉਸ ਦੇ ਵਿੱਚ ਤੁਸੀਂ ਜਿਹੜੀ ਹੈ ਸਥਿਤੀ ਪੰਜਾਬ ਦੀ ਇੰਪਰੂਵ ਮੰਨੋਗੇ ਕਿਉਂਕਿ ਅਸੀਂ ਜਿੰਨੀਆਂ ਵੀ ਕੀਟਨਾਸ਼ਕ ਮਾੜੀਆਂ ਦਵਾਈਆਂ ਸੀ ਉਹ ਬੈਨ ਕੀਤੀਆਂ ਅਸੀਂ ਫੋਕਸ ਕੀਤਾ ਹੋਇਆ ਜਵਾਬ ਦਿਓ ਜੀਡੀਪੀ ਤੇ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਕਿਉਂਕਿ ਤੁਹਾਡੇ ਹੀ ਖਜ਼ਾਨਾ ਮੰਤਰੀ ਸਦਨ ਦੇ ਵਿੱਚ ਖੜੇ ਹੋ ਕੇ ਕਹਿੰਦੇ ਸੀਗੇ ਪ੍ਰੋਫਿਟ ਵਿੱਚ ਜਾਵੇਗਾ ਪੰਜਾਬ ਹੁਣ ਤਾਂ ਵਰੇ ਥੋੜੇ ਰਹਿ ਗਏ ਜਦੋਂ ਉੱਥੋਂ ਹਿੱਸਾ ਨਹੀਂ ਮਿਲਿਆ ਕੇਪੀ ਸਾਹਿਬ ਤੁਹਾਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਜਿਹੜਾ ਪੰਜਾਬ ਹੈ ਉਹ ਭਾਰਤ ਦਾ ਹਿੱਸਾ ਹੈ ਜਿਸ ਵੇਲੇ ਦਾ ਉੱਥੋਂ ਦੀ GST ਲੈ ਲਓ ਨੋਟਬੰਦੀ ਆ ਉਸ ਦੇ ਪ੍ਰਭਾਵ ਜਿਹੜੇ ਨੇ ਉਹ ਪੰਜਾਬ ਦੇ ਉੱਤੇ ਪੈ ਰਹੇ ਨੇ ਇਸ ਤੋਂ ਕਿਵੇਂ ਇਨਕਾਰ ਕੀਤਾ ਜਾ ਸਕਦਾ ਮੈਨੂੰ ਇੱਕ ਚੀਜ਼ ਦੱਸ ਦਿਓ ਪੰਜਾਬ ਦੇ ਵਿੱਚ 3 ਸਾਲ ਹੋ ਗਏ ਤੁਹਾਨੂੰ 3 ਸਾਲ ਦੇ ਵਿੱਚ ਕਿਹੜੀ ਇੰਡਸਟਰੀ ਤੁਸੀਂ ਪੰਜਾਬ 'ਚ ਲੈ ਕੇ ਆਏ ਹੋ ਉਹ ਮੈਨੂੰ ਜਵਾਬ ਦੇ ਦਿਓ ਸੁਣੋ ਦੇਖੋ ਤੁਸੀਂ ਇੱਕ ਗੱਲ ਜਿੰਨੇ ਵੀ ਜਿੱਥੇ ਇੰਡਸਟਰੀ ਦੀ ਗੱਲ ਹੈ ਉਸ ਦੇ ਵਿੱਚ ਵੀ ਇੱਕ ਇਹੋ ਜਿਹਾ ਮਾਹੌਲ ਬਣਿਆ ਹੈ ਕਿ ਜਿੱਥੇ ਅਸੀਂ ਪਠਾਨਕੋਟ ਦੇ ਵਿੱਚ ਜਿਹੜਾ ਪੈਪਸਕੋ ਦਾ ਜਿਹੜਾ ਉਹ ਪਲਾਂਟ ਹੈ ਕਿੰਨੀ ਜਲਦ ਜਿਹੜਾ ਲਵਾਉਣ ਦੇ ਵਿੱਚ ਕਾਮਯਾਬ ਰਹੇ ਔਰ ਅੱਜ ਐਟਮੋਸਫੀਅਰ ਕ੍ਰੀਏਟ ਕੀਤਾ ਹੈ ਕਿ ਜਿਹੜਾ ਇੱਥੇ ਜਿਹੜੀ ਹੈ ਇੰਡਸਟਰੀ ਜਿਹੜੀ ਹੈ ਉਸ ਨੂੰ ਪ੍ਰਫੁੱਲਿਤ ਕੀਤਾ ਜਾ ਸਕੇ ਠੀਕ ਹੈ ਡਟ ਕਰ ਪਹਿਲਾਂ ਤਾਂ ਮੈਨੂੰ ਇੱਕ ਚੀਜ਼ ਸਮਝਾ ਦਿਓ ਜਿਹੜੀ ਹੈ ਦੋਨੋਂ ਸਿਆਸਤ ਆ ਉਹ ਆਪਸ ਵਿੱਚ ਇਹ ਲੜਦੀ ਪਈ ਹੈ ਕਿ ਤੁਹਾਡੀ ਸਰਕਾਰ ਦੇ ਅੰਕੜੇ ਸਾਡੀ ਸਰਕਾਰ ਦੇ ਮੇਰਾ ਸਵਾਲ ਇਹ ਹੈਗਾ ਕਿ ਇਹਨਾਂ ਅੰਕੜਿਆਂ 'ਤੇ ਲੜਨ ਦੀ ਬਜਾਏ ਇਹ ਫੈਸਲਾ ਕਿਉਂ ਨਹੀਂ ਕਰਦੇ ਕਿ ਪੰਜਾਬ ਨੂੰ ਇਸ ਹਾਲਤ ਵਿੱਚ ਪਹੁੰਚਾਇਆ ਕਿਸਨੇ ਆ ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਕਿਉਂਕਿ ਆਪਾਂ ਰਿਪੋਰਟ 'ਚ ਹਾਂ ਇਹਦੇ 'ਤੇ ਤਾਂ ਫੈਸਲਾ ਕਰਨ ਦੀ ਲੋੜ ਹੈ ਇਹ 3 ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਮੈਨੂੰ ਲੱਗਦਾ ਇਹ ਰਿਪੋਰਟ ਨੂੰ ਠੀਕ ਪਰਪੇਕਸ਼ ਪੇਸ਼ ਨਹੀਂ ਕਰ ਰਹੀਆਂ ਕਿ ਇੱਕ ਤਾਂ ਇਹ ਰਿਪੋਰਟ ਆਪਣੇ ਆਪ 'ਚ ਇਹਨੂੰ ਅੰਕੜੇ ਕਹਿਣਾ ਗੁੱਡ ਗਵਰਨੈਂਸ ਦੇ ਵਿੱਚ ਆਏ ਨਹੀਂ ਗੁੱਡ ਗਵਰਨੈਂਸ ਕੱਢੀ ਗਵਰਨੈਂਸ ਹੈ ਗੁੱਡ ਗਵਰਨੈਂਸ ਦੇ ਸਾਰੇ 10 ਇੰਡੀਕੇਟਰ ਨੇ ਉਹਨਾਂ 10 ਨੂੰ ਲਿਆ ਹੋਇਆ ਇੱਕ ਨਹੀਂ ਹੈ ਸਾਰਿਆਂ ਨੂੰ 10 ਨੂੰ ਰਲਾ ਕੇ 13ਵਾਂ ਨੰਬਰ ਹੈ ਪੰਜਾਬ ਦਾ ਪਰ ਇਹਦੇ ਵਿੱਚ ਜਿਹੜੀ ਸਭ ਤੋਂ ਵੱਡਾ ਦੁਖਾਂਤ ਹੈ ਜਦ ਕੋਈ ਅੰਕੜੇ ਦਿੱਤੇ ਜਾਂਦੇ ਨੇ ਉਹਦਾ ਕੋਈ ਯੂਨੀਫਾਰਮਿਟੀ ਯਾਨੀ ਕਿ ਇੱਕ ਤਰ੍ਹਾਂ ਦੇ ਅੰਕੜੇ ਹੁੰਦੇ ਨੇ ਤੁਸੀਂ ਐਗਰੀਕਲਚਰ ਲੈ ਲਓ ਪੰਜਾਬ 'ਚ ਇੱਥੇ 15-16 ਦੇ ਅੰਕੜੇ ਨੇ ਬਹੁਤੇ 21-17-18 ਦਾ ਅੰਕੜਾ ਹੈ ਬਾਕੀ ਸਾਰੇ 15-16-14-15 ਦੇ ਅੰਕੜੇ ਨੇ ਐਗਰੀਕਲਚਰ ਦੇ ਵਿੱਚ ਪੰਜਾਬ ਦਾ ਜਿਹੜਾ ਬੱਚਾ ਪਹਿਲੇ 99% ਨੰਬਰ ਲੈਂਦਾ ਹੋਵੇ ਤੁਸੀਂ ਕੋਈ ਇਹਦੇ ਵਧੇ ਕਿੰਨੇ ਤੁਸੀਂ ਫਾਰਮੂਲਾ ਬਣਾ ਦਿਓ ਕਿੰਨੇ ਪਰਸੈਂਟ ਵਧੇ ਉਹਦੇ ਤੋਂ ਵੱਧ ਤੋਂ ਵੱਧ ਇੱਕੋ ਹੀ ਵੱਧ ਸਕਦਾ ਨਾ ਦੂਜਾ ਜਿਹੜਾ 25 ਲੈਂਦਾ ਸੀ ਉਹਦੇ 50 ਹੋ ਗਏ ਤੁਸੀਂ ਉਹਨੂੰ ਕਹਿੰਦਾ ਇਹ ਤਾਂ ਬਹੁਤ ਵਧੀਆ ਹੋ ਗਿਆ ਬਹੁਤ ਐਡਵਾਂਸ ਕਰ ਗਿਆ
ਸੋ ਇਸ ਕਰਕੇ ਇਹ ਜਿਹੜੀ ਆਪਣੇ ਆਪ 'ਚ ਰਿਪੋਰਟ ਹੈ ਇਹ ਤਿੰਨੇ ਪਾਰਟੀਆਂ ਇਹ ਦੇਖਣ ਦੀ ਵਜ੍ਹਾ ਵੀ ਪੰਜਾਬ ਨਾਲ ਧੱਕਾ ਕਿਵੇਂ ਹੋਇਆ, ਈਵਨ ਇਹਨਾਂ ਅੰਕੜੇ ਰਾਹੀਂ ਕਿਵੇਂ ਖੇਡਿਆ ਜਾ ਰਿਹਾ ਪੰਜਾਬ ਦੀ ਇੱਜ਼ਤ ਦੇ ਨਾਲ, ਉਹਦੇ ਉੱਤੇ ਗੱਲ ਕਰਨ ਦੀ ਬਜਾਏ ਇੱਕ ਦੂਜੇ ਨੂੰ ਠਿੱਬੀਲਾਂ 'ਤੇ ਲੱਗੇ। ਮੈਂ ਤਾਂ ਕੇਂਦਰ ਵਾਲਾ ਸਵਾਲ ਕੀਤਾ, ਉਸਦਾ ਜਵਾਬ ਮੈਂ ਮੈਂ ਕਹਿਣਾ ਇਹਨੂੰ ਰਿਪੋਰਟ ਨੂੰ ਪੜ੍ਹੋ। ਇਹ ਰਿਪੋਰਟ 'ਚ ਮੰਤਰੀ ਜੀ ਜਤਿੰਦਰ ਪ੍ਰਸਾਦ ਨੇ ਫੋਰਵਰਡ ਉਹ ਲਿਖਿਆ ਹੋਇਆ ਆਪਣਾ ਨੋਟ, ਇਸ ਤੋਂ ਅੱਗੇ ਨੋਟ ਨਹੀਂ ਲੈਟਰ ਜੋ ਵੀ ਲਿਖੀਆਂ, ਉਦੋਂ ਅੱਗੇ ਲਿਖਿਆ ਹੋਇਆ ਸੈਕਟਰੀ ਨੇ, ਉਦੋਂ ਅੱਗੇ ਲਿਖਿਆ ਹੋਇਆ ਸ਼੍ਰੀ ਨਿਵਾਸ ਐਡੀਸ਼ਨ ਸੈਕਟਰੀ ਨੇ, ਇੱਕ ਨੇ ਵੀ ਨਹੀਂ ਦਿੱਤਾ ਵੀ ਕਿਹੜੇ ਸਾਲ ਦੀ ਇਹ ਰਿਪੋਰਟ ਹੈ। ਫਿਰ ਐਗਜੈਕਟਿਵ ਸਮਰੀ ਹੈ, ਕਿਤੇ ਨਹੀਂ ਲਿਖਿਆ ਵੀ ਕਿਹੜੇ ਸਾਲ ਦੀ ਰਿਪੋਰਟ ਹੈ, ਟਾਈਟਲ ਤਾਂ ਕਿਤੇ ਨਹੀਂ ਲਿਖਿਆ ਕਿਹੜੇ ਸਾਲ ਦੀ ਰਿਪੋਰਟ ਹੈ, ਜਾਰੀ ਕਦ ਹੋਈ ਹੈ ਲਿਖਿਆ, ਸਾਲ ਕਿਹੜੇ ਦੀ ਹੈ ਕੋਈ ਨਹੀਂ ਲਿਖਿਆ। ਇੱਥੋਂ ਹੀ ਪਤਾ ਲੱਗਦਾ ਹੈ ਕਿ ਅਸੀਂ ਅੰਕੜਿਆਂ ਦੇ ਨਾਲ ਖੇਡ ਰਹੇ ਹਾਂ, ਅਸੀਂ ਅੰਕੜੇ ਦੱਸ ਨਹੀਂ ਰਹੇ, ਅਸੀਂ ਮਰਜ਼ੀ ਨਾਲ ਖੇਡ ਰਹੇ ਹਾਂ। ਐਗਜੈਕਟਿਵ ਸਮਰੀ ਦੇ ਵਿੱਚ ਨਹੀਂ ਹੈ, ਇੰਟਰੋਡਕਸ਼ਨ ਦੇ ਵਿੱਚ ਨਹੀਂ ਹੈ, ਇਹ ਰਿਪੋਰਟ ਕਾਹਦੀ ਹੈ? ਇਹ ਟੈਕਨੀਕਲੀ ਇਹ ਰਿਪੋਰਟ ਨੂੰ ਰਿਪੋਰਟ ਕਹਿਣਾ ਇਹ ਬੜਾ ਵੱਡੀ ਜ਼ਿਆਦਤੀ ਹੈ। ਜਿੰਨੇ ਸਾਰੇ ਅਸੀਂ ਰੋਜ਼ ਥੀਸਿਸ ਕਰਾਉਂਦੇ ਹਾਂ, ਅਸੀਂ ਰੋਜ਼ ਰਿਪੋਰਟਾਂ ਤਿਆਰ ਕਰਦੇ ਹਾਂ, ਸਟੈਟਿਸਟਿਕ ਦੀਆਂ ਅੰਕੜੇ ਸਾਰੇ ਕੱਢਦੇ ਹਾਂ, ਅਤੇ ਜੇ ਇਹੋ ਜਿਹਾ ਜੇ ਮੈਂ ਕਹਿੰਦਾ ਵੀ 1995 ਦੇ ਮੈਂ ਦੱਸਾਂ ਨਾ ਵੀ 1895 'ਚ ਮਲੇਰੀਏ ਦੇ ਇੰਨੇ ਕੇਸ ਹੁੰਦੇ ਸੀ, ਲਿਖਦਾ ਮਲੇਰੀਏ ਦੇ ਇੰਨੇ ਕੇਸ ਨੇ ਪੰਜਾਬ 'ਚ, ਇੰਨੀਆਂ ਮੌਤਾਂ ਹੋ ਗਈਆਂ ਮਲੇਰੀਏ ਨਾਲ, ਸਾਲ ਦੱਸਾਂ ਨਾ। ਅਸਲੀ ਰਾਹ ਜਿਹੜਾ ਪੰਜਾਬ ਦਾ ਉਸ ਨੂੰ ਕਿਸ ਤੇ ਖੜੇ ਹੋਣਾ ਚਾਹੀਦਾ। ਸਵਾਲ ਇਹ ਹੈਗਾ ਕੇਂਦਰ ਸਰਕਾਰਾਂ ਕਿਹੜੇ ਅੰਕੜੇ ਪੇਸ਼ ਕਰਦੀਆਂ ਤੇ ਸੂਬਾ ਸਰਕਾਰਾਂ ਤੇ ਇੱਥੋਂ ਦੀ ਸਿਆਸਤ ਆਪਸ ਵਿੱਚ ਲੜਦੀ ਕਿਉਂ ਹੈਗੀ ਆ? ਪੰਜਾਬ ਵਿੱਚ ਕਈ ਥਾਵਾਂ ਤੇ ਤਾਪਮਾਨ ਸਿਫਰ ਹੋ ਚੁੱਕਿਆ, ਪੰਜਾਬ ਦੀ ਸਿਆਸਤ ਕਿਤੇ ਸਿਫਰ ਨਾ ਹੋ ਜਾਵੇ? ਬ੍ਰੇਕ ਤੋਂ ਵਾਪਸ ਆ ਕੇ ਇਸੇ ਲਈ ਸਵਾਲ ਪੁੱਛ ਰਿਹਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਗੁੱਡ ਗਵਰਨੈਂਸ 'ਚ ਪੰਜਾਬ ਬੈਸਟ ਕਿਉਂ ਨਹੀਂ? ਅਸੀਂ ਸਵਾਲ ਇੱਕੋ ਪੁੱਛਦੇ ਪਏ ਹਾਂ, ਸਵਾਲ ਅਸੀਂ ਇਹ ਪੁੱਛਦੇ ਪਏ ਹਾਂ ਪੰਜਾਬ ਗਵਰਨਰ ਪੰਜਾਬ ਦੇ ਵਿੱਚ ਗੁੱਡ ਗਵਰਨੈਂਸ ਵਾਲੇ ਇਮਤਿਹਾਨ ਵਿੱਚ ਨਤੀਜੇ ਕਿਹੜੀ ਸਿਆਸਤ ਨੇ ਵਿਗਾੜੇ ਹੈਗੇ? ਇਸ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ, ਪੈਨਲ ਸਾਡਾ ਮੌਜੂਦ ਹੈਗਾ। ਡਾਕਟਰ ਗਰਗ, ਪਹਿਲਾਂ ਤੁਸੀਂ ਆਪਣੀ ਗੱਲ ਪੂਰੀ ਕਰ ਲਓ, ਉਸ ਤੋਂ ਬਾਅਦ ਮੈਂ ਡਿਬੇਟ ਅੱਗੇ ਮੈਂ ਇਹ ਕਹਿਣ ਲੱਗਿਆ ਸੀ ਵੀ ਜੇ ਜਦ ਅਸੀਂ ਇਹਨਾਂ ਨੂੰ ਦੇਖਦੇ ਹਾਂ ਇਹਦੇ 'ਚ ਜਿਹੜਾ 2018 ਦਾ ਅੰਕੜਾ ਏਜ਼ਰ ਦੀ ਇੱਕ ਐਨੂਅਲ ਸਟੇਟਸ ਐਜੂਕੇਸ਼ਨ ਰਿਪੋਰਟ ਨਿਕਲਦੀ ਹੈ ਉਹ ਅੰਕੜਾ 2018 ਦਾ ਹੈ ਕਿ ਜੀ ਇਹ ਹੈ। ਵੈਸੇ ਜਿਹੜਾ ਇਹਨਾਂ ਨੇ ਹੈਲਥ ਦਾ ਵੀ ਦਿੱਤਾ ਹੈ, ਜਿਹੜਾ ਐਜੂਕੇਸ਼ਨ ਦੇ ਵਿੱਚ ਜਿੱਥੇ ਕਿ ਵੀ ਸੁਧਾਰ ਹੋ ਗਿਆ, ਮੈਨੂੰ ਤਾਂ ਲੱਗਦਾ ਉਹ ਵੀ ਗਲਤ ਹੈ, ਇੰਨਾ ਸੁਧਾਰ ਹੈ ਹੀ ਨਹੀਂ, ਹੁਣ ਵੀ ਕੋਈ ਸੁਧਾਰ ਨਹੀਂ ਹੈ। ਸੋ ਸਵਾਲ ਇਹ ਹੈ ਵੀ ਐਗਰੀਕਲਚਰ ਦੇ ਵਿੱਚ ਤਾਂ ਪੰਜਾਬ 'ਚ ਵੈਸੇ ਐਗਰੀਕਲਚਰ ਮੈਕਸੀਮਮ ਤੋਂ 40,000 ਸਕੇਅਰ ਕਿਲੋਮੀਟਰ ਦਾ ਏਰੀਆ ਜਿਹੜਾ ਅੰਡਰ ਐਗਰੀਕਲਚਰ ਹੈ, ਉਹਦੇ ਵਿੱਚੋਂ ਬਹੁਤਾ ਏਰੀਆ ਇਰੀਗੇਸ਼ਨ 'ਚ ਹੈ, ਇੱਕ ਵਾਰੀ ਜਾਂ ਦੋ ਵਾਰੀ ਮਲਟੀ ਕ੍ਰੋਪ ਦੇ ਅੰਡਰ ਹੈ, ਪੂਰੀ ਟੈਕਨੋਲੋਜੀ ਅਡੋਪਟ ਹੋ ਰਹੀ ਹੈ, ਉੱਥੇ ਹੋਰ ਪ੍ਰੋਡਕਸ਼ਨ ਉੱਥੇ ਨਾ ਪ੍ਰੋਡਕਸ਼ਨ ਵਧੇ, ਸਾਡੀ ਹਾਈਐਸਟ ਯੀਲਡ ਹੋਈ ਹੋਈ ਹੈ ਪਰ ਕੇ ਹੈਕਟੇਅਰ ਵੀ ਸਾਡੇ ਕੋਲ ਜਿਹੜਾ ਜਦ ਸਾਡੇ ਕੋਲ ਮੈਕਸੀਮਮ 'ਤੇ ਅਸੀਂ ਪਹੁੰਚ ਗਏ ਅਤੇ ਉਹਨੂੰ ਤੁਸੀਂ ਕਹਿ ਦਿਓ ਵੀ ਇਹ ਤਾਂ ਜੇ ਤੁਸੀਂ ਪਿੱਛੇ ਰਹਿ ਗਏ। ਐਗਰੀਕਲਚਰ ਦਾ ਸਾਡੇ GDP ਦੇ ਵਿੱਚ ਤਕਰੀਬਨ 27% ਹੈ, ਜਿਹਤੋਂ ਕੁਛ ਐਨੀਮਲ ਹਸਬੈਂਡਰੀ ਦਾ, ਐਕਚੁਅਲ ਐਗਰੀਕਲਚਰ ਦਾ 16% ਹੈ, 8% ਐਨੀਮਲ ਹਸਬੈਂਡਰੀ ਦਾ, ਉਦੋਂ ਬਾਕੀ ਫਿਸ਼ਰੀਜ਼ ਜੰਗਲਾਤ ਵਗੈਰਾ ਦਾ 3% ਸੋ ਜਦ ਤੁਸੀਂ ਜਿਹੜਾ ਚੌਥਾ ਹਿੱਸਾ ਤੁਹਾਡੀ ਇਕੋਨਮੀ ਦਾ ਹੈ ਉਹਨੂੰ ਤੁਸੀਂ ਦੱਸ ਦਿਓ ਥੋੜ੍ਹਾ ਚੀਜ਼ ਸਮਝਾ ਦਿਓ। ਹਾਂ ਬੋਲੋ। ਇੱਕ ਇਨਵਾਇਰਮੈਂਟ ਰੈਂਕਿੰਗ ਪਈ ਹੈ ਮੇਰੇ ਕੋਲ, ਹਾਂ ਬੋਲੋ, ਇਹਦੇ 'ਚ ਪੰਜਾਬ ਦਾ ਨੰਬਰ ਹੈਗਾ 6ਵਾਂ। ਹਾਂ ਮੈਂ ਇਹ 'ਤੇ ਵੀ ਆਉਂਦਾ ਸੀ। ਐਗਰੀਕਲਚਰ ਦੇ ਵਿੱਚ ਹੈਗਾ 15ਵਾਂ ਨੰਬਰ। ਹਾਂ ਸਵਾਲ ਇਹ ਹੈਗਾ ਕਿ ਪੰਜਾਬ ਦੇ ਕਿਸਾਨ ਪ੍ਰਦੂਸ਼ਣ ਕਰਦੇ ਆ, ਇਨਵਾਇਰਮੈਂਟ ਦੇ ਵਿੱਚ ਅਸੀਂ 6ਵੇਂ ਨੰਬਰ 'ਤੇ ਆ, ਦਿੱਲੀ ਵਿੱਚ ਇਹ ਸਾਰਾ ਪ੍ਰਦੂਸ਼ਣ ਹੁੰਦਾ, ਪੰਜਾਬ ਚੰਡੀਗੜ੍ਹ ਸਾਰਾ ਟੱਪ ਕੇ ਦਿੱਲੀ ਪ੍ਰਦੂਸ਼ਣ ਚਲਾ ਜਾਂਦਾ। ਮੈਨੂੰ ਇਹ ਦੋਨੋਂ ਡਿਟੇਲ ਦੇ ਵਿੱਚ ਸਮਝਾ ਦਿਓ, ਇਨਵਾਇਰਮੈਂਟ ਦੇ ਵਿੱਚ ਪੰਜਾਬ ਕਿੱਥੇ ਖੜਾ, ਇਸ ਨੂੰ ਕਿਸ ਤਰੀਕੇ ਕਲੈਕਟ ਕੀਤਾ ਗਿਆ ਇਸ ਡਾਟੇ ਨੂੰ, ਅਤੇ ਐਗਰੀਕਲਚਰ ਵੱਲ ਕਿਸ ਤਰੀਕੇ ਕਲੈਕਟ ਕੀਤਾ ਗਿਆ, ਜਦਕਿ ਐਗਰੀਕਲਚਰ ਦੇ ਵਿੱਚ ਕਣਕ ਦੇ ਵਿੱਚ ਸੰਗਰੂਰ ਨੂੰ ਪਹਿਲੇ ਨੰਬਰ 'ਤੇ ਦਿੰਦੇ ਆ ਅਵਾਰਡ ਦਿੰਦੇ ਆ। ਮੈਂ ਜਿਹੜੀ ਬੇਨਤੀ ਕਰਦਾ, ਮੈਂ ਪਹਿਲੀ ਗੱਲ ਇਹ ਕਰਦਾ ਵੀ ਜਿੰਨਾ ਚਿਰ ਅੰਕੜਿਆਂ ਦਾ 15ਵੀਂ ਰਿਪੋਰਟ ਸੀ, ਇਹ ਸੁਣਨੀ ਹੈ ਪਿੱਛੇ 15ਵੀਂ ਰਿਪੋਰਟ ਸੀ ਪਹਿਲਾਂ, ਜਿੰਨਾ ਚਿਰ ਅੰਕੜਿਆਂ ਦੇ ਜਿਹਨੂੰ ਆਪਾਂ ਕਹਿੰਦਾ ਮੀਟਰ, ਜਿਹੜੇ ਅੰਕੜੇ ਜੋ ਉਸ ਮੀਟਰ 'ਚ ਫਿੱਟ ਨਹੀਂ ਹੁੰਦੇ ਅਤੇ ਫਿਰ ਜੋ ਮਰਜ਼ੀ ਕਹਿ ਦਿਓ। ਮੈਂ ਤੁਹਾਨੂੰ ਹੁਣੀ ਐਗਜ਼ਾਮਪਲ ਦਿੰਦਾ, ਅਸੀਂ ਹੁਣੀ ਕਿਤਾਬ ਹੈਲਥ 'ਤੇ ਲਿਖ ਕੇ ਹਟਿਆ, ਐਜੂਕੇਸ਼ਨ 'ਤੇ ਲਿਖ ਕੇ ਹਟਿਆ, ਉਹਦੇ 'ਚ ਜੇ ਮੈਂ 1890 ਦੇ ਕਹਾਂਗੇ ਵੀ ਮਲੇਰੀਆ ਦੇ ਇੰਨੇ ਮੌਤ ਨੇ, ਯੀਅਰ ਨਾ ਦੱਸਾਂ ਤਾਂ ਮੈਂ ਕਹਾਂਗਾ ਮਲੇਰੀਆ ਨਾਲ ਇੰਨੀਆਂ ਮੌਤਾਂ ਹੋ ਗਈਆਂ ਪੰਜਾਬ 'ਚ, ਜਾਂ ਪਲੇਗ ਨਾਲ ਇੰਨੀਆਂ ਹੋ ਗਈਆਂ, ਪਲੇਗ ਹੈ ਪੰਜਾਬ 'ਚ ਹੁਣ, ਪਲੇਗ ਨਾਲ ਇੰਨੀਆਂ ਹੋ ਗਈਆਂ। ਸੋ ਕਹਿਣਾ ਬੜਾ ਸੌਖਾ ਹੁੰਦਾ, ਇਹ ਅੰਕੜੇ ਗੈਰ ਸਾਇੰਟਿਫਿਕ ਨੇ। ਇਨਵਾਇਰਮੈਂਟ ਦੇ ਵਿੱਚ ਤੁਹਾਨੂੰ ਕੀ ਲੱਗਦਾ ਪੰਜਾਬ ਕਿੱਥੇ ਖੜਾ? ਹੁਣ ਮੈਂ ਇਨਵਾਇਰਮੈਂਟ 'ਤੇ ਆਉਣਾ, ਇਹ ਕਹਿੰਦੇ ਨੇ ਇਨਵਾਇਰਮੈਂਟ 'ਤੇ 6ਵੇਂ ਨੰਬਰ 'ਤੇ ਖੜਾ, ਠੀਕ ਹੋ ਗਿਆ। ਹੁਣ ਇਨਵਾਇਰਮੈਂਟ ਦੇ ਜਿਹੜੇ ਪੈਰਾਮੀਟਰ ਲੈਂਦੇ ਨੇ ਇਹ, ਉਸ ਹਿਸਾਬ ਨਾਲ 6ਵੇਂ ਨੰਬਰ 'ਚ ਹੈਗਾ।
पर तुसी की पंजाब दा पानी साफ है? जब पानी दा पंजाब दा पानी पल्यूट हो गया होया है, पंजाब दे विच हैपेटाइटिस सी दे 75-77 हज़ार केस हो गए, आ पिछले 2 सालों दे विच 33 हज़ार केस वधे ने। ते जे ए ते ई रिपोर्टां ने, सारियां टैक्निकल रिपोर्टां ने, ए ते ई सब तो ज़्यादा हो रहा है, वो तो सी बनता है, क्योंकि पंजाब दा पानी इंडस्ट्रियल ਪੋਲੂਸ਼ਨ ਦੇ ਨਾਲ ਪੋਲੂਟਡ ਆ ਜਾਂਦਾ। ਐਨਜੀਟੀ ਪੰਜਾਬ ਨੂੰ ਕਟਹਿਰੇ 'ਚ ਖੜਾ ਕਰਦੀ ਹੈ। ਐਨਜੀਟੀ ਪੰਜਾਬ ਨੂੰ ਕਟਹਿਰੇ 'ਚ ਖੜਾ, ਉਹ ਇਹੀ ਤਾਂ ਮੈਂ ਕਹਿੰਦਾ, ਹਰ ਇੱਕ ਆਪਣਾ ਜਿਹੜਾ ਇੱਕ ਬੰਦਾ ਉੱਠਦਾ ਉਹ ਆਪਣੇ ਅੰਕੜੇ ਦਿੰਦਾ ਹੈ। ਮੈਂ ਆਪਦੇ ਤਰੀਕੇ ਦੇ ਦਿੱਤੇ, ਬਰਾੜ ਸਾਹਿਬ ਨੇ ਆਪਦੇ ਤਰੀਕੇ ਦੇ ਦਿੱਤੇ, ਮਿੱਡਾ ਜੀ ਨੇ ਆਪਦੇ ਤਰੀਕੇ ਦੇ ਦਿੱਤੇ। ਸਵਾਲ ਇਹ ਅੰਕੜੇ ਨੂੰ, ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਗੱਲ ਕਰਾਂਗਾ। ਆ ਹੁਣੀ ਅੱਜ ਹੀ ਹੁਣੀ ਮੈਂ ਇੱਕ ਪੱਤਰਕਾਰ ਨਾਲ ਡਿਸਕਸ ਕਰ ਰਿਹਾ ਸੀ, ਇੱਕ ਰਿਪੋਰਟ ਹੈ ਕੈਂਸਰ 'ਤੇ ਪੰਜਾਬ ਦੀ, ਇਹ ਹੈਲਥ ਦਾ ਇੰਡੀਕੇਟਰ ਤੁਸੀਂ ਲਿਆ ਜਿਵੇਂ, ਕੈਂਸਰ ਦੇ ਉੱਤੇ ਇੱਕ ਹਸਪਤਾਲ ਨੇ 421 ਮਰੀਜ਼ਾਂ ਦੇ ਪੈਸੇ ਲਏ ਹੋਏ ਨੇ ਕੈਂਸਰ ਰਿਲੀਫ ਫੰਡ ਤੋਂ। ਬਾਦਲ ਸਾਹਿਬ ਨੇ ਸ਼ੁਰੂ ਕਰਿਆ ਸੀ 2011-12 'ਚ, ਅਤੇ ਉਹ ਚੱਲ ਰਿਹਾ, 1.5 ਲੱਖ ਤੱਕ ਮਰੀਜ਼ ਪੈਸਾ ਦਿੱਤਾ ਜਾ ਸਕਦਾ। ਪਰ ਜਦ ਇੱਕ ਇੰਡੀਅਨ ਕੌਂਸਲ ਆਫ ਮੈਡੀਕਲ ਐਜੂਕੇਸ਼ਨ ਰਿਸਰਚ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਦੱਸੋ 2013 'ਚ ਮਰੀਜ਼ ਕਿੰਨੇ ਆਏ ਸੀ ਕੈਂਸਰ ਦੇ, ਆਪਣੀਆਂ ਫਾਈਲਾਂ ਦੇਖ ਕੇ ਦੱਸੋ, ਸਲਾਈਡਾਂ ਦੇਖ ਕੇ ਦੱਸੋ, ਉਹ ਕਹਿੰਦੇ ਸਾਡੇ ਕੋਲ 168 ਆਏ ਸੀ। ਹੁਣ ਉਹਨਾਂ ਨੇ ਆਪਦੇ 168 ਛਾਪਤੇ, ਉਹ ਰਿਪੋਰਟ ਵਾਲਿਆਂ ਨੇ, ਇਹਨਾਂ ਨੇ ਮਹਿਕਮੇ ਨੇ ਛਾਪਤੇ, ਅਸੀਂ 421 ਦੇ ਪੈਸੇ ਦਿੱਤੇ ਨੇ, ਮੇਲ ਕਿਤੇ ਨਹੀਂ ਕਰਨਾ। ਚਲੋ ਅੰਕੜਿਆਂ 'ਚ ਬੜੀ ਮੈਂ ਅੰਕੜਿਆਂ ਨੂੰ ਐਕਸਪਲੇਨ ਕਰਦਾ। ਇਹ ਕਹਿਣਾ, ਸਰਕਾਰ ਕਹਿੰਦੀ ਹੈ, ਪੰਜਾਬ ਸਰਕਾਰ ਅਕਾਲੀਆਂ ਵੇਲੇ ਵੀ ਕਹਿੰਦੀ ਰਹੀ ਹੈ, ਹੁਣ ਵੀ ਕਹਿੰਦੀ ਹੈ, ਵੀ ਸਾਡਾ ਕੋਈ ਬੱਚੇ ਐਵੇਂ 10,000, 5,000, 3,000 ਸਕੂਲਾਂ ਤੋਂ ਬਾਹਰ ਨੇ। ਪੰਜਾਬ 'ਚ 2900 ਭੱਠਾ, ਉੱਥੇ ਪਥੇਰ ਵਾਲੇ, ਨਿਕਾਸੀ ਵਾਲੇ, ਪੜ੍ਹਾਈ ਵਾਲੇ, ਦੇਖ ਲਓ ਕਿੰਨੇ ਕੁ ਸਕੂਲ ਨੇ ਇਹਨਾਂ ਦੇ, ਆਹ ਕਿੰਨੇ ਲੋਕ ਕੋਲੇ ਚੁੱਕਦੇ ਨੇ। ਉਹ ਸਾਰੀਆਂ ਸਰਕਾਰਾਂ ਇਹ ਦੇਖਦੀਆਂ ਨਹੀਂ ਵੀ 45 ਲੱਖ ਬੱਚਾ ਹੈ 6 ਤੋਂ 14 ਸਾਲ ਦਾ ਪੰਜਾਬ 'ਚ, ਉਸ 45 ਲੱਖ ਤੋਂ ਸਕੂਲ ਕਲੇਮ ਕਰਦੇ ਨੇ ਸਾਡੇ ਕੋਲ 39 ਲੱਖ ਦਾਖਲਾ, ਸਨੇ ਪ੍ਰਾਈਵੇਟ ਸਨੇ ਸਰਕਾਰੀ। ਉਹ 6 ਲੱਖ ਬੱਚਾ ਕਿੱਥੇ ਹੈ 6 ਤੋਂ 14 ਦਾ? ਕਹਿੰਦੀ ਜੀ ਬੱਚਾ ਤਾਂ 30,000 ਬਾਹਰ ਹੈ, ਕੋਈ ਕਹਿੰਦਾ 20,000 ਬਾਹਰ ਹੈ, ਇਸ ਚੱਲ ਕਾਂਗਰਸੀ ਸਰਕਾਰ ਹੁਣ ਕਹਿੰਦੂਗੀ ਸਾਡੇ ਸਾਰੇ ਦਾਖਲ ਨੇ। ਸੋ ਇਹ ਜਿਹੜੇ ਅੰਕੜਿਆਂ ਨੂੰ ਜਦ ਤੁਸੀਂ ਮੇਲ ਕੇ ਨਹੀਂ ਦੇਖੋਗੇ, ਸੰਦਰਭ ਤੋਂ ਬਾਹਰ ਰੱਖ ਕੇ ਦੇਖੋਗੇ, ਤਾਂ ਇਹ ਅੰਕੜੇ ਬੜੇ ਡੇਂਜਰ। ਮੈਨੂੰ ਇੱਕ ਸਵਾਲ ਦੇ ਦਿਓ ਗਰਗ ਸਾਹਿਬ, ਹਾਂਜੀ, ਇਹ ਕਿਹੜੀ ਸਰਕਾਰ ਵੇਲੇ ਦੇ ਅੰਕੜੇ ਆ? ਕਿਉਂਕਿ ਲੜਾਈ ਤਾਂ ਇੱਥੇ ਖੜੀ ਆ, ਲੜਾਈ ਪੰਜਾਬ ਵਿੱਚ ਨਹੀਂ ਹੋ ਰਹੀ, ਆ ਜਿਹੜੀ ਰਿਪੋਰਟ ਹੈ ਸੁਣੋ, ਸਰਕਾਰ ਵੇਲੇ ਆ, ਇਹ ਰਿਪੋਰਟ ਦੇ ਵਿੱਚ ਲਿਖਿਆ, ਮੈਂ ਪੜ੍ਹ ਦਿੰਦਾ, ਗਰੋਥ ਰੇਟ ਆਫ ਐਗਰੀਕਲਚਰ ਐਂਡ ਅਲਾਈਡ ਸਰਵਿਸਿਸ ਦੇ ਵਿੱਚ ਇਹਨਾਂ ਨੇ ਲਿਖਿਆ ਵੀ ਡਾਟਾ ਜਿਹੜਾ ਸੀ ਉਹ 15-16 ਦਾ ਹੈ। ਇਸ ਤੋਂ ਅੱਗੇ ਲਿਖਿਆ ਗਰੋਥ ਆਫ ਫੂਡ ਗ੍ਰੇਨ ਦੇ ਪ੍ਰੋਡਕਸ਼ਨ, ਇਹਦੇ 'ਚ ਡਾਟਾ ਹੈਗਾ ਜਿਹੜਾ ਪਬਲਿਸ਼ 18 ਦਾ ਹੋਇਆ ਹੋਇਆ, 17 ਦਾ ਹੋਇਆ ਹੋਇਆ, ਡਾਟਾ ਹੈ 16-17 ਅਤੇ 15-16 ਦਾ। ਇਸ ਤੋਂ ਅੱਗੇ ਲਿਖਿਆ ਗਰੋਥ ਆਫ ਹਾਰਟੀਕਲਚਰ, ਇਹਦੇ ਵਿੱਚ ਐਗਰੀਕਲਚਰ ਸਟੈਟਿਕਸ ਜਿਹੜੀ ਗਲਾਇੰਸ ਐਟ 17 ਤੋਂ ਲਿਆ, ਪਬਲਿਸ਼ ਡਾਟਾ 18 ਦਾ ਲਿਆ, ਪਰ ਇਹ ਡਾਟਾ ਦਾ ਬੇਸ ਜਿਹੜਾ ਈਅਰ ਦਾ ਡਾਟਾ ਉਹ 16-17 ਦਾ। ਇਦੋਂ ਅੱਗੇ ਲਿਖਿਆ ਗਰੋਥ ਰੇਟ ਆਫ ਮਿਲਕ ਪ੍ਰੋਡਕਸ਼ਨ, ਮਿਲਕ ਪ੍ਰੋਡਕਸ਼ਨ ਦਾ ਜਿਹੜਾ ਡਾਟਾ ਹੈ ਇਹ 17-18 ਦਾ। ਇਸ ਤੋਂ ਅੱਗੇ ਇਹਦੇ ਵਿੱਚ ਆਇਆ ਹੈ ਜਿਹੜਾ ਗਰੋਥ ਆਫ ਮੀਟ ਪ੍ਰੋਡਕਸ਼ਨ, ਇਹਦਾ ਜਿਹੜਾ ਬੇਸਿਕ ਐਨੀਮਲ ਹਸਬੈਂਡਰੀ ਦਾ ਡਾਟਾ ਉਹਨਾਂ ਨੇ ਕਿਹਾ ਸਟੈਟਿਕਸ 2017 ਦੀ ਲਈ ਹੈ, ਪਰ ਇਹ ਡਾਟਾ 17-18 ਦਾ। ਇਸ ਤੋਂ ਅੱਗੇ ਲਿਖਿਆ ਐਗਰੀਕਲਚਰ ਜਿਹੜਾ ਕਰੋਪ ਇੰਸ਼ੋਰੈਂਸ, ਇਹਦਾ ਡਾਟਾ 16-17 ਦਾ। ਨਹੀਂ, ਸਵਾਲ ਕਿਹੜੀ ਸਰਕਾਰ ਨੂੰ ਇੰਡੀਕੇਟਰ ਰਹੇ ਨੇ? ਸਵਾਲ ਕਿਹੜੀ ਸਰਕਾਰ ਨੂੰ ਕੀਤਾ ਜਾਵੇ ਜੇ ਡਾਟਾ ਹੀ ਹੈ? ਮੌਜੂਦਾ ਸਰਕਾਰ ਨੂੰ ਕੀਤਾ ਜਾਵੇ ਜਾਂ ਅਕਾਲੀ ਪਾਰਟੀ? ਦੋਨਾਂ ਨੂੰ ਕਰਨ ਦੀ ਲੋੜ ਹੈ। ਇੱਕ ਨੂੰ ਤਾਂ ਕੋਈ ਮਤਲਬ ਹੀ ਨਹੀਂ, ਡਾਟਾ ਰਿਪਲ ਮਿਡਾ, ਰਿਪਲ ਮਿਡਾ ਸਿਰਫ ਐਗਰੀ ਇਹਨੂੰ ਐਨੀਮਲ ਹਸਬੈਂਡਰੀ ਨੂੰ ਛੱਡ ਕੇ ਰਿਪਲ ਮਿਡਾ ਜਿਹੜਾ 2000 ਰਿਪਲ ਮਿਡਾ। ਤੁਸੀਂ ਇਹ ਤਾਂ ਵਾਰਕਨ 'ਤੇ ਇੱਕ ਮਿੰਟ ਲਾਇਆ ਕਿ ਪਿਛਲੀ ਸਰਕਾਰ ਦੇ ਅੰਕੜੇ ਹੈਗੇ ਆ, ਪਰ ਤੁਸੀਂ ਕੀ ਕਰਤਾ? ਸਵਾਲ ਤਾਂ ਤੁਹਾਡੇ 'ਤੇ ਹੈ। ਬਿਲਕੁਲ, ਤੁਹਾਡਾ ਸਵਾਲ ਵਾਜਬ ਹੈ ਔਰ ਅਸੀਂ ਜਿਹੜਾ ਹੈ ਇਸ ਦੇ ਉੱਤੇ ਜਵਾਬ ਦੇ ਹਾਂ ਔਰ ਜਵਾਬ ਦੇ ਰਹੇ ਹਾਂ। ਜਿਹੜੀ ਗੱਲ ਆਪਾਂ ਇਸ ਗੱਲ ਨੂੰ ਮੈਂ ਜਿੱਥੋਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਇਹ ਸੂਬੇ ਦਾ ਜੋ ਹਾਲਾਤ ਕੀਤਾ ਸੀ, ਇਹ ਜਿਹੜੇ ਵੀ ਲੋਕ ਸਨ ਤੁਸੀਂ ਆਪ ਦੇਖ ਲਓ, ਇਹ ਤਾਂ ਮਹਾਰਾਜਾ ਰਣਜੀਤ ਸਿੰਘ ਰਾਜ ਨੇ ਹੀ ਸੇਵਾ ਇਸ ਤਰ੍ਹਾਂ ਦੇ ਨਾਅਰੇ ਲਾ ਰਹੇ ਸਨ। ਚਲੋ ਆਪਾਂ ਇੱਕ ਵਾਰ ਥੋੜ੍ਹੀ ਦੇਰ ਲਈ ਗੁੱਡ ਗਵਰਨੈਂਸ ਇੰਡੈਕਸ ਦੀ ਗੱਲ ਔਰ ਇਹਨਾਂ ਡਾਟੇ ਦੀ ਖੇਡ ਨੂੰ ਛੱਡ ਵੀ ਦੇਈਏ, ਤਾਂ ਤੁਸੀਂ ਦੱਸੋ ਕਿ ਪਿਛਲੇ 10 ਸਾਲਾਂ ਦੇ ਵਿੱਚ ਕੋਈ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ? ਕੌਣ ਮੰਨਦਾ? ਮੀਡੀਆ ਮੰਨਦਾ, ਪੰਜਾਬ ਦੀਆਂ ਸੱਤਾਂ ਮੰਨਦੀਆਂ, ਪੰਜਾਬ ਦੀਆਂ ਗਲੀਆਂ ਮੰਨਦੀਆਂ? ਤੁਸੀਂ ਇਹ ਦੱਸੋ ਕਿ ਕੀ ਇੱਥੇ ਜਿਹੜਾ ਲੋਕ ਰਾਜ ਕਰਕੇ ਗਏ ਨੇ ਉਹ ਸੇਵਾ ਕਰਕੇ ਗਏ ਨੇ ਕਿ ਲੁੱਟ ਕੇ ਲੈ ਕੇ ਗਏ ਨੇ? ਮੀਡੀਆ ਤੇ ਵੀ ਮੰਨਦਾ, ਮੀਡੀਆ ਤੇ ਵੀ ਮੰਨਦਾ ਪਿਆ ਹੁਣ ਵੀ ਕੁਛ ਨਹੀਂ ਹੋ ਰਿਹਾ। ਮੈਂ ਬਿਲਕੁਲ ਠੀਕ ਗੱਲ ਕਹਿ ਰਿਹਾ, ਤੁਸੀਂ ਠੀਕ ਕਹਿ ਰਹੇ ਹੋ। ਮੈਂ ਇਹ ਗੱਲ ਕਹਿ ਰਿਹਾ ਕਿ ਅੱਜ ਸਾਡਾ ਪੰਜਾਬ ਜਿਹੜਾ ਹੈ ਇਸ ਸਥਿਤੀ 'ਚ ਹਜੇ ਨਹੀਂ ਪਹੁੰਚਿਆ ਕਿ ਉਹ ਦੌੜ ਸਕੇ ਔਰ ਪਹਿਲਾ ਸਥਾਨ ਹਾਸਲ ਕਰ ਸਕੇ। ਅਜਿਹੀ ਸਥਿਤੀ 'ਚ ਅਜੇ ਨਹੀਂ ਹੈ, ਅਜੇ ਉਹ ਤੰਦਰੁਸਤ ਹੋ ਰਿਹਾ। ਚੰਜੀ ਬਰਾੜ, ਇਹ ਪੰਜਾਬ ਨੂੰ ਤੰਦਰੁਸਤ ਕਰਨਾ ਚਾਹੁੰਦੇ ਆ, ਵਿਗਾੜਿਆ ਤੁਸੀਂ ਆ, ਇਹ ਅੰਕੜੇ ਵੀ ਦੱਸਦੇ ਪਏ ਹੈਗੇ। ਚੰਜੀ ਬਰਾੜ, ਕਦੋਂ ਤੀਕਰ ਅਸੀਂ ਇਹੋ ਜਿਹੀ ਖੇਡ ਖੇਡਦੇ ਪਵਾਂਗੇ ਰਵਾਂਗੇ? ਕਦੇ ਅਸੀਂ ਇਹ ਸੋਚਾਂਗੇ ਸਿਰ ਜੋੜ ਕੇ ਕਿ ਪੰਜਾਬ ਬੈਸਟ ਕਿਵੇਂ ਹੋਊਗਾ? ਦੇਖੋ, ਮੇਰੀ ਇੱਕ ਬੇਨਤੀ ਹੈ ਕਿ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ, ਕਿਉਂਕਿ ਗੁਟਕਾ ਸਾਹਿਬ ਹੱਥ 'ਚ ਫੜ ਕੇ ਬਹੁਤ ਵੱਡੇ ਵੱਡੇ ਵਾਅਦੇ ਕਰ ਲਏ।
सारा कर्जा माफ़ करन दीआं भी गल्लां कर लईआं, घर घर नौकरी दीआं भी गल्लां कर लईआं, ਜਿਹੜੇ ਬਾਕੀ ਦੇ ਗਰੀਬਾਂ ਨੂੰ 51,000 ਸ਼ਗਨ ਅਤੇ 2500 ਪੈਨਸ਼ਨ ਦੀ ਵੀ ਕਰ ਲਈ, ਆਟੇ ਦਾਲ ਦੇ ਨਾਲ ਚੀਨੀ ਚਾਹ ਘਿਓ ਪੱਤੀ ਦੀ ਵੀ ਗੱਲ ਕਰ ਲਈ, ਸਾਰੇ ਵਰਗ ਨੂੰ ਇੱਕ ਐਸਾ ਗੁਟਕਾ ਸਾਹਿਬ ਵਿਚਾਲੇ ਲਿਆ ਕੇ ਵਾਅਦਾ ਕਰਤਾ ਜਿਹੜੀ ਦੇ ਉੱਤੇ ਪੂਰੇ ਜਿੰਨੇ ਆਏ ਆ ਉਹ ਤੁਹਾਡੇ ਸਾਹਮਣੇ ਆ ਤਿੰਨਾਂ ਸਾਲਾਂ ਦੇ ਵਿੱਚ। ਇੱਕ ਮੈਂ ਬੇਨਤੀ ਕਰਦਿਆਂ, ਦੂਜੀ ਮੈਂ ਬੇਨਤੀ ਇਹ ਕਰਦਿਆਂ ਕਿ ਜਿਹੜਾ ਸਾਡੇ ਵੇਲੇ ਜੋ ਹੋਇਆ ਸੀ ਨਹੀਂ ਹੋਇਆ ਸੀ ਮੈਂ ਥੋੜ੍ਹੀ ਜਿਹੀ ਗੱਲ ਦੱਸ ਦਿੰਦਾ। 2007 ਤੱਕ ਜਦੋਂ ਕੈਪਟਨ ਸਾਹਿਬ ਪਿਛਲੀ ਸਰਕਾਰ ਛੱਡ ਕੇ ਗਏ ਆ, 4909 ਯੂਨਿਟ ਸੀ ਜਿਹੜੇ ਇੰਡਸਟਰੀ ਡਿਪਾਰਟਮੈਂਟ ਕੋਲ ਰਜਿਸਟਰਡ ਹੁੰਦੇ ਆ ਉਦਯੋਗਾਂ ਦੇ, ਅਤੇ ਸਾਡੇ ਵੇਲੇ ਜਦੋਂ ਲਾਸਟ ਅਸੀਂ 2016 ਦਾ ਅੰਕੜਾ ਲਿਆ ਸੀਗਾ 19,399 ਸੀ। ਇੱਕ ਮੈਂ ਬੇਨਤੀ ਕਰਦਿਆਂ, ਇਹ ਇੰਡਸਟਰੀ ਡਿਪਾਰਟਮੈਂਟ ਦਾ ਡਾਟਾ ਹੈ, ਮਿੱਡਾ ਸਾਹਿਬ ਬੈਠੇ ਆ ਸਰਕਾਰ 'ਚ ਹਲੇ ਵੀ ਪਤਾ ਕਰ ਸਕਦੇ ਉਦੋਂ ਸੀਗਾ ਹੁਣ ਕਿੰਨਾ ਹੈਗਾ। ਇੱਕ ਗੱਲ ਨਾਲ ਮੈਂ ਇਹਨਾਂ ਦੀ ਨਾਲ ਇਸ ਗੱਲ ਨਾਲ ਸਹਿਮਤ ਹੈ ਕਿ ਇੰਡਸਟਰੀ ਪਲਾਨ ਕਰ ਗਈ, ਇਹਦੇ 'ਚ ਕੋਈ ਦੋ ਰਾਏ ਨਹੀਂ, ਸਾਰੇ ਜਾਣਦੇ ਹਾਂ ਵੀ ਪਲਾਨ ਕਰ ਗਈ। ਸੈਂਟਰ ਦੇ ਵਿੱਚ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ ਇਸ ਇੰਡਸਟਰੀ ਦੇ ਜਿਹੜੇ ਰਿਬੇਟ ਦੇਣ ਦੇ ਵਿੱਚ ਧੱਕਾ ਕੀਤਾ ਅਤੇ ਇਹਦੇ ਕਰਕੇ ਗਈ, ਭਾਵੇਂ ਵਾਜਪਾਈ ਸਾਹਿਬ ਵੇਲੇ ਸ਼ੁਰੂ ਹੋਇਆ, ਮਨਮੋਹਨ ਸਿੰਘ ਦੀ ਸਰਕਾਰ ਵੇਲੇ 10 ਵੇਲੇ ਰਿਹਾ ਉਦੋਂ ਵੀ ਚੱਲਿਆ ਔਰ ਅੱਜ ਵੀ ਉਹੀ ਚੱਲ ਰਿਹਾ, ਇਸ ਕਰਕੇ ਇੰਡਸਟਰੀ 'ਤੇ ਸਾਡੇ 'ਤੇ ਜ਼ਿਆਦਾ ਫਰਕ ਪਿਆ। ਇੱਕ ਦੂਜੀ ਮੈਂ ਇਹ ਬੇਨਤੀ ਕਰਦਿਆਂ ਮਿੱਡਾ ਸਾਹਿਬ ਨੂੰ ਯਾਦ ਕਰਾ ਦਿਆਂ ਵੀ ਅੱਜ ਤੁਸੀਂ ਆਪੋਜੀਸ਼ਨ 'ਚ ਨਹੀਂ, ਜੇ ਕੋਈ ਲੁੱਟ ਕੇ ਲੱਗਿਆ, ਸਾਡਾ ਕੋਈ ਲੀਡਰ ਲੱਗਿਆ, ਸਾਡੇ ਵੇਲੇ ਕੋਈ ਕਿਸੇ ਅਫਸਰਾਂ ਦੀ ਮਿਲੀ ਭੁਗਤ ਨਾਲ ਲੁੱਟਿਆ ਗਿਆ, ਕੋਈ ਮੰਤਰੀ ਮੁੱਖ ਮੰਤਰੀ ਜੋ ਤੁਹਾਨੂੰ ਲੱਗਦਾ ਵੀ ਲੁੱਟ ਕੇ ਲੱਗਿਆ, ਯਾਰ ਜਾਂ ਤਾਂ ਇਹ ਸਲੋਗਨ ਬੰਦ ਕਰ ਦਿਓ ਅਤੇ ਜਾਂ ਕਿਰਪਾ ਕਰਕੇ ਕਾਰਵਾਈ ਕਰੋ, ਇਹ ਕਿਉਂਕਿ ਇਹ ਆਪੋਜੀਸ਼ਨ ਵਾਲੇ ਸਲੋਗਨ ਹੁੰਦੇ ਆ, ਇਹ ਤਾਂ ਇਹ ਅੱਜ ਤਾਂ ਅਸੀਂ ਕਹਿੰਦੇ ਸਾਰੇ ਕਾਂਗਰਸੀ ਭਾਵੇਂ ਐਕਸਾਈਜ਼ ਦਾ 1200 ਕਰੋੜ ਘਟੀ ਜਾਂਦਾ, ਭਾਵੇਂ GST ਦਾ ਘਟੀ ਜਾਂਦਾ, ਭਾਵੇਂ ਮਾਈਨਿੰਗ ਵਾਲੀ ਗੱਲ ਹੈ, ਇਹ ਤੁਹਾਡੇ ਵਾਲੇ ਲੱਗੇ ਹੋਏ ਨੇ। ਇਸ ਕਰਕੇ ਕਿਰਪਾ ਕਰਕੇ ਜਾਂ ਤਾਂ ਜੇ ਤਾਂ ਕੋਈ ਤੁਹਾਡੇ ਕੋਲ ਸਬੂਤ ਹੈਗੇ ਤਾਂ ਕਾਰਵਾਈ ਕਰ ਲਓ, ਅਤੇ ਨਹੀਂ ਕਿਰਪਾ ਕਰਕੇ ਹੁਣ 3 ਸਾਲ ਸਰਕਾਰ ਨੂੰ ਹੋ ਗਏ, ਇਹ ਸਲੋਗਨ ਬੰਦ ਕਰਨਾ ਪੈਣਾ। ਠੀਕ ਹੈ ਰੁਪਿੰਦਰ ਸਿੰਘ ਮੁੰਡੇ, ਸਵਾਲ ਇਹ ਹੈਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਹਰਾ ਨੇ ਇੱਥੇ ਚੋਣਾਂ ਲੜਨੀਆਂ ਸੀਗੀਆਂ ਕਾਂਗਰਸ ਦੇ ਜ਼ਰੀਏ, ਉਦੋਂ ਮਨਮੋਹਨ ਸਿੰਘ ਹਰਾ ਨੇ ਅਤੇ ਮਨਪ੍ਰੀਤ ਬਾਦਲ ਹਰਾ ਨੇ ਸਾਰਿਆਂ ਨੇ ਰਲ ਕੇ ਮੈਨੀਫੈਸਟੋ ਬਣਾਇਆ ਸੀ ਪ੍ਰਸ਼ਾਂਤ ਕਿਸ਼ੋਰ ਦੀ ਮਦਦ ਲਈ ਸੀਗੀ। ਹੁਣ ਪ੍ਰਸ਼ਾਂਤ ਕਿਸ਼ੋਰ ਕਸੂਰਵਾਰ ਹੈ ਜਾਂ ਕਾਂਗਰਸ ਪਾਰਟੀ ਕਸੂਰਵਾਰ ਹੈ, ਕੌਣ ਕਸੂਰਵਾਰ ਲੱਗਦਾ ਤੁਹਾਨੂੰ? ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਕਿ ਇਲੈਕਸ਼ਨ ਮੈਨੀਫੈਸਟੋ ਹੈ ਜਿਹੜਾ, ਉਹਦੀ ਤੁਸੀਂ ਗੱਲ ਹੀ ਛੱਡ ਦਿਓ। ਇਲੈਕਸ਼ਨ ਮੈਨੀਫੈਸਟੋ ਇਲੈਕਸ਼ਨ ਜਿੱਤਣ ਦੇ ਲਈ ਇਹ ਪਾਰਟੀਆਂ ਬਣਾਉਂਦੀਆਂ ਨੇ, ਔਰ ਵੋਟ ਪੈਂਦੀ ਸਾਰ, ਸਰਕਾਰ ਬਣਦੀ ਸਾਰ ਉਹਨੂੰ ਇਹ ਵਿਸਾਰ ਦਿੰਦੀਆਂ ਨੇ। ਇਹ ਤੁਸੀਂ ਚਾਹੇ ਅਕਾਲੀ ਭਾਜਪਾ ਸਰਕਾਰ ਹੋਵੇ, ਚਾਹੇ ਕਾਂਗਰਸ। ਮੁੰਡੇ ਸਾਹਿਬ, ਮੈਂ ਸਵਾਲ ਇਸ ਕਰਕੇ ਕੀਤਾ ਸੀ ਕਿਉਂਕਿ ਤੁਸੀਂ ਮੌਜੂਦਾ ਸਰਕਾਰ 'ਤੇ ਵੀ ਉਨੇ ਸਵਾਲ ਚੁੱਕੇ ਜਿਹੜੀ ਪਿਛਲੀ ਸਰਕਾਰ ਦੇ ਵਿੱਚ। ਹਾਂਜੀ, ਮੇਰਾ ਸਵਾਲ ਇਹ ਹੈ ਕਿ ਇਸ ਵਿੱਚ ਕਿੰਨੇ ਆ ਜਿਹੜਾ ਸਰਕਾਰ ਦਾ ਕੰਮਕਾਜ ਹੈ ਜਾਂ ਪੰਜਾਬ ਦਾ ਗ੍ਰਾਫ ਹੈ ਜਿਹੜਾ ਉਹ ਅੱਗੇ ਨਹੀਂ ਵਧਣ ਦਿੱਤਾ ਗਾ? ਪ੍ਰਸ਼ਾਂਤ ਕਿਸ਼ੋਰ ਹਰੀ ਜਿਨ੍ਹਾਂ ਨੇ ਸਾਰੇ ਵਾਅਦੇ ਕਰਵਾਏ, ਜਾਂ ਮਨਮੋਹਨ ਸਿੰਘ ਹਰੀ, ਮਨਪ੍ਰੀਤ ਬਾਦਲ ਹਰੀ ਜਿਹੜੇ ਉਸ ਮੈਨੀਫੈਸਟੋ ਕਮੇਟੀ ਵਿੱਚ ਸ਼ਾਮਿਲ ਸੀਗੇ? ਮੈਂ ਕਹਿੰਦਾ ਜੀ, ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਸੀਗਾ ਉਹਦਾ ਤਾਂ ਇਹ ਕਾਰੋਬਾਰ ਹੈ, ਠੀਕ ਹੈ ਨਾ? ਉਹਦੇ ਕਾਰੋਬਾਰੀ ਨੂੰ ਫਿਰ ਤੁਸੀਂ ਵੀ ਨਾਲ ਲਾ ਲਿਆ ਦਿੱਲੀ 'ਚ? ਨਹੀਂ, ਸਾਡੇ ਨਾਲ ਤਾਂ ਵਲੰਟੀਅਰ ਤੌਰ ਤੇ ਆਏ ਨੇ ਉਹ। ਕਮਾਲ ਹੈ, ਸਾਡੇ ਨਾਲ ਤਾਂ ਵਲੰਟੀਅਰ ਤੌਰ ਤੇ ਆਏ ਮੁੰਡੇ ਸਾਹਿਬ, ਤੁਹਾਡੇ ਜਾਣ ਤੁਹਾਡੇ ਵਲੰਟੀਅਰ ਹੋ ਗਏ, ਵਲੰਟੀਅਰ ਤੁਹਾਡੇ ਲਈ ਵਲੰਟੀਅਰ ਹੋ ਗਏ, ਇਹਨਾਂ ਲਈ ਕਾਰੋਬਾਰੀ ਹੋ ਗਏ? ਨਹੀਂ ਨਹੀਂ ਨਹੀਂ, ਇਹਨਾਂ ਦਾ ਆਪਾਂ ਉਸ ਤਰੀਕੇ ਨਾਲ, ਦੋ ਸੀਏ ਇਹਨਾਂ ਦੇ ਵਲੰਟੀਅਰ ਆਏ ਸੀ, ਇਹਨਾਂ ਦਾ ਉਸ ਤਰੀਕੇ ਨਾਲ ਸਿਆਸਤ ਕਰ ਰਹੇ ਜਿਵੇਂ ਸੁਣ ਕਰ ਰਹੇ ਇਹਨਾਂ ਦਾ ਪੰਜਾਬ ਦਾ ਚੋਣ ਪੱਤਰ ਵੀ ਪੁੱਛ ਲਓ। ਮੈਂ ਕਿਸੇ ਕੋਲ ਆਪਾਂ ਸੋਲੀ ਉਹਨੇ ਗੱਲ ਸੁਣ, ਮੈਂ ਕਿਸੇ ਚ ਬੋਲਿਆ ਨਹੀਂ, ਇਸ ਕਰਕੇ ਮੈਨੂੰ ਥੋੜਾ ਜਿਹਾ ਟਾਈਮ ਦਿਓ। ਜਿਹੜੀ ਕਾਂਗਰਸ ਪਾਰਟੀ ਹੈ ਇਹਨੇ ਬਕਾਇਦਾ ਤੌਰ ਤੇ 2100 ਕਰੋੜ ਰੁਪਈਆ ਉਹਨੂੰ ਦਿੱਤਾ ਸੀ ਕੈਂਪੇਨ ਚਲਾਉਣ ਵਾਸਤੇ, ਅਸੀਂ ਉਹਨੂੰ ਕੋਈ ਰੁਪਈਆ ਨਹੀਂ ਦੇਣਾ। ਵਲੰਟੀਅਰ ਤੌਰ ਤੇ ਸਾਡੇ ਨਾਲ ਕੋਈ ਵੀ ਜੁੜ ਸਕਦਾ, ਤੁਸੀਂ ਵੀ ਜੁੜ ਸਕਦੇ ਹੋ, ਉਹ JDU 'ਚ ਹੈ, ਕੋਈ ਵੀ ਜੁੜ ਸਕਦਾ। ਨਹੀਂ, JDU ਦੇ ਵਿੱਚ ਹੁਣ ਨਹੀਂ ਹੈਗੇ ਉਹ। ਅੱਛਾ, ਤੇ ਉਹ ਵਲੰਟੀਅਰ ਤੌਰ ਤੇ ਸਾਡੇ ਮਦਦ ਚੈੱਕ ਕਰ ਲਿਓ, ਸਾਡੇ ਵਲੰਟੀਅਰ ਸਾਡੇ ਪ੍ਰਸ਼ਾਂਤ ਕਿਸ਼ੋਰ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਤੁਸੀਂ ਥੋੜਾ ਜਿਹਾ ਨਹੀਂ, ਆਮ ਆਦਮੀ ਪਾਰਟੀ ਨਹੀਂ ਜੁਆਇਨ ਕਰੀ ਅਜੇ, ਪਰ ਉਹ ਵਲੰਟੀਅਰ ਤੌਰ ਤੇ ਸਾਡੀ ਮਦਦ ਕਰਨਾ ਚਾਹੁੰਦੇ ਨੇ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਆਪਾਂ ਇਹ ਰਿਪੋਰਟ ਬਾਰੇ ਗੱਲ ਕਰ ਰਹੇ ਸੀ ਕਿ ਇਹ ਰਿਪੋਰਟ ਕਿਹੜੇ ਸੰਨ ਦੀ ਹੈ, ਕਿਹੜੇ ਸਾਲ ਦੀ ਹੈ। ਮੈਂ ਕਹਿੰਦਾ ਵੀ ਇਹ ਛੱਡ ਦੀ, ਆਪਾਂ ਅੰਕੜਿਆਂ ਦੀ ਜਾਦੂਗਰੀ ਨੂੰ ਛੱਡ ਦਈਏ, ਆਪਾਂ ਧਰਾਤਲ ਤੇ ਦੇਖੀਏ ਵੀ ਪੰਜਾਬ ਦੇ ਵਿੱਚ ਕੀ ਹੋਇਆ। ਕਿਹੜਾ ਸਨਅਤਕਾਰ ਤੁਹਾਡੇ ਸੂਬੇ 'ਚ ਆਜੂਗਾ ਜੀ ਜੇ ਡਿਪਟੀ CM ਕਹੇ ਵੀ ਮੇਰਾ ਸ਼ੇਅਰ ਰੱਖੋ? ਪੰਜਾਬ ਚ ਸਿਆਸਤ ਕਿੰਨੀ ਸਿੱਧ ਹੋ, ਮੈਂ ਵਾਪਸ ਆ ਰਿਹਾ, ਵਾਪਸ ਆ ਰਿਹਾ, ਬ੍ਰੇਕ ਲੈ ਕੇ ਵਾਪਸ ਆ।
ਬ੍ਰੇਕ ਬਾਅਦ ਇੱਕ ਹੋਰ ਸਵਾਗਤ ਹੈ ਬ੍ਰੇਕ ਵਿੱਚ ਵੀ ਬ੍ਰੇਕ ਵਿੱਚ ਵੀ ਬਹਿਸ ਚੱਲਦੀ ਰਹੀ ਹੈ ਸਵਾਲ ਇੱਕ ਪੁੱਛ ਰਿਹਾ ਸੀ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਗੁੱਡ ਗਵਰਨੈਂਸ ਵਾਲੇ ਇਮਤਿਹਾਨ ਪੰਜਾਬ ਦੇ ਨਤੀਜੇ ਕਿਹੜੀ ਸਿਆਸਤ ਦੇ ਵਿਗੜੇ ਇੱਕ ਮਿੰਟ ਮੁੰਡੀ ਸਾਹਿਬ ਤੁਸੀਂ ਜਿਹੜਾ ਇਲਜ਼ਾਮ ਲਾ ਰਹੇ ਹੋ ਤੁਹਾਡੇ ਕੋਲ ਕੋਈ ਤੱਥ ਹੈ ਜੀ ਤੱਥ ਸਾਰਾ ਪੰਜਾਬ ਜਾਣਦਾ ਨਹੀਂ ਨਹੀਂ ਇੱਕ ਮਿੰਟ ਇੱਦਾਂ ਨਾ ਕਰੋ ਇੱਕ ਮਿੰਟ ਮੁੰਡੀ ਸਾਹਿਬ ਮੇਰੇ ਸਵਾਲ ਸੁਣ ਲਓ ਇਹੋ ਜਿਹੀ ਸਿਆਸਤ ਆਪਾਂ ਨਾ ਕਰੀਏ ਜਿਹੜੀ ਕਿਸੇ ਦਰਸ਼ਕ ਨੂੰ ਸਮਝ ਨਾ ਆਵੇ ਜੇ ਸਾਰਾ ਪੰਜਾਬ ਜਾਣਦਾ ਤਾਂ ਸਾਰੇ ਪੰਜਾਬ ਨੇ ਦੂਜੀ ਵਾਰੀ ਇਹਨਾਂ ਨੂੰ ਕਿਉਂ ਜਿਤਾਇਆ ਪਹਿਲਾ ਸਵਾਲ ਦੂਜਾ ਸਵਾਲ ਇੱਕ ਮਿੰਟ ਸੁਣ ਤਾਂ ਲਓ ਜੇ ਸਾਰਾ ਪੰਜਾਬ ਜਾਣਦਾ ਜਦੋਂ ਸਾਰਾ ਪੰਜਾਬ ਕਹਿੰਦਾ ਸੀ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਉਦੋਂ ਫਿਰ ਤੁਸੀਂ ਦੂਜੀ ਧਿਰ ਬਣ ਕੇ ਕਿਉਂ ਰਹਿ ਗਏ ਜੇ ਸਾਰਾ ਪੰਜਾਬ ਜਾਣਦਾ ਸੀ ਜੇ ਸਾਰਾ ਪੰਜਾਬ ਜਾਣਦਾ ਸੀ ਮਜੀਠੀਆ ਬਾਰੇ ਤੁਸੀਂ ਪਰਚੇ ਲਾਏ ਉਦੋਂ ਬਾਅਦ ਤੁਸੀਂ ਮਾਫੀ ਮੰਗ ਲਈ ਫਿਰ ਸਾਰਾ ਪੰਜਾਬ ਕਿਵੇਂ ਜਾਣਦਾ ਸੀ ਮੈਨੂੰ ਤੱਥਾਂ ਦੇ ਆਧਾਰ ਤੇ ਡਿਬੇਟ ਚਾਹੀਦੀ ਹੈ ਬਿਲਕੁਲ ਤੱਥਾਂ ਦੇ ਆਧਾਰ ਤੇ ਕਰੂੰਗਾ ਤੁਸੀਂ ਇਹ ਦੇਖੋ ਕਿ ਜਦੋਂ ਕੇਜਰੀਵਾਲ ਨੇ ਆਪਣੇ ਇਹਨਾਂ ਨੇ ਸਰਕਾਰ ਸਾਂਭੀ ਆ ਦਿੱਲੀ ਦੇ ਵਿੱਚ ਕੱਲਾ ਕੱਲਾ ਵਾਅਦਾ ਜਿਹੜਾ ਦਿੱਲੀ ਦੇ ਵਿੱਚ ਕੀਤਾ ਸੀ ਉਹ ਪੂਰਾ ਪੰਜਾਬ ਵਾਲੀ ਗੱਲ ਦੱਸ ਦਿਓ ਦੁਬਾਰੇ ਇੱਕ ਹੋਰ ਵੀ ਜਿਹੜੀ ਰਿਪੋਰਟ ਜਾਰੀ ਹੋਈ ਹੈ ਇਹਦੇ 'ਚ ਯੂਨੀਅਨ ਟੈਰੀਟਰੀਜ਼ ਦੀ ਵੀ ਆਈ ਰਿਪੋਰਟ ਉਹਦੇ ਵਿੱਚ ਦਿੱਲੀ ਪਹਿਲੇ ਨੰਬਰ 'ਤੇ ਹੈ ਅਤੇ ਇਕੱਲਾ ਇਕੱਲਾ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ ਵੀ ਹੈਲਥ ਦੇ ਵਿੱਚ ਬੈਟਰ ਹੈ ਪੁਜੀਸ਼ਨ ਕੁਛ ਅਤੇ ਐਜੂਕੇਸ਼ਨ ਦੇ ਵਿੱਚ ਬੈਟਰ ਹੈ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਇਸ ਤੋਂ ਲੈ ਲਿਆ ਸ਼ਾਇਦ ਬਈ ਇਹਦੇ ਸਟੂਡੈਂਟ ਵਧੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਪਰ ਅਸਲ ਇਹ ਹੈ ਵੀ ਪੰਜਾਬ ਦੇ ਲੋਕ ਆਰਥਿਕ ਤੌਰ 'ਤੇ ਇੰਨੇ ਕਮਜ਼ੋਰ ਹੋ ਗਏ ਉਹ ਜਿਹੜੇ ਹੈਗੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਯੋਗ ਹੀ ਨਹੀਂ ਹੈ ਬੱਚਿਆਂ ਨੂੰ ਤੇ ਸਰਕਾਰੀ ਸਕੂਲ 'ਚ ਕੋਈ ਇਸ ਕਰਕੇ ਨਹੀਂ ਜਾ ਰਿਹਾ ਮੈਂ ਸਵਾਲ ਹੈਗਾ ਤੁਸੀਂ ਦਿੱਲੀ ਵੱਲ ਚਲੇ ਗਏ ਸੀ ਮੈਂ ਪ੍ਰਸ਼ਾਂਤ ਕਿਸ਼ੋਰ ਦਾ ਜ਼ਿਕਰ ਕਰ ਲਿਆ ਮੈਂ ਆ ਰਿਹਾ ਮਿਸਟਰ ਬਰਾੜ ਆ ਰਿਹਾ ਦਿੱਲੀ ਵੱਲ ਚਲੇ ਗਏ ਜੇ ਤੁਹਾਡੇ ਤੁਸੀਂ ਇੰਨੇ ਕੰਮ ਕੀਤੇ ਹੋਏ ਆ ਮੈਨੂੰ ਤੁਹਾਡੇ ਕੰਮਾਂ 'ਤੇ ਕੋਈ ਪ੍ਰਸ਼ਨ ਚਿੰਨ ਨਹੀਂ ਹੈਗਾ ਮੈਂ ਤੁਹਾਡੇ ਕੰਮਾਂ 'ਤੇ ਸਵਾਲ ਕਰ ਰਿਹਾ ਕਿਉਂਕਿ ਦਿੱਲੀ ਦੀ ਮੈਂ ਡਿਬੇਟ ਨਹੀਂ ਕਰ ਰਿਹਾ ਇਸ ਵਕਤ ਜੇ ਤੁਸੀਂ ਇੰਨੇ ਕੰਮ ਕੀਤੇ ਫਿਰ ਪ੍ਰਸ਼ਾਂਤ ਕਿਸ਼ੋਰ ਨੂੰ ਲਿਆਉਣ ਦੀ ਲੋੜ ਕਿਉਂ ਆ ਨਹੀਂ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕਰੀ ਆ ਪ੍ਰਸ਼ਾਂਤ ਕਿਸ਼ੋਰ ਨੂੰ ਕੋਈ ਲੈ ਕੇ ਨਹੀਂ ਆਇਆ ਆਪਣੇ ਆਪ ਆ ਗਏ ਆਪਣੇ ਆਪ ਅੱਛਾ ਕੇਜਰੀਵਾਲ ਸਾਹਿਬ ਨੇ ਵੈਸੇ ਵੀ ਵੈਲਕਮ ਕੀਤਾ ਟਵੀਟ ਕੀਤਾ ਹਾਂ ਠੀਕ ਹੈ ਮਿਸਟਰ ਬਰਾੜ ਹਾਂ ਬੋਲੋ ਮੈਂ ਇੱਕ ਬੇਨਤੀ ਕਰਦਿਆਂ ਮੈਂ ਥੋੜ੍ਹਾ ਜਿਹਾ ਨਾ ਇੱਕ ਜਿਹੜਾ ਇਹਨਾਂ ਨੇ ਪੇਂਟ ਕੀਤਾ ਸੀ ਮੈਂ ਉਹਦੀ ਗੱਲ ਕਰਦਾ ਲੁਧਿਆਣੇ ਇੱਕ ਹੋਟਲ ਹੈ ਜੱਸੀ ਖੰਗੂੜਾ ਸਾਹਿਬ ਦਾ ਸਾਰੇ ਪੰਜਾਬ ਦੇ ਵਿੱਚ ਰੌਲਾ ਪਾਇਆ ਹੋਇਆ ਸੀ ਕਿ ਉਹ ਵੀ ਇਹਨਾਂ ਦਾ ਹੈਗਾ ਸਾਡਾ ਖੇੜਾ ਉਦੋਂ ਛੁੱਟਿਆ ਜਦੋਂ ਉਹਦੇ ਨਿਲਾਮੀ ਦਾ ਇਸ਼ਤਿਹਾਰ ਅਖਬਾਰ 'ਚ ਨਿਕਲਿਆ ਹੈ ਇਹ ਤਾਂ ਦੀਪਕ ਢਾਬਿਆਂ ਤੱਕ ਵੀ ਨਾਲ ਜੋੜੀ ਜਾਂਦੇ ਸੀ ਮੈਂ ਮੁੰਡੀ ਸਾਹਿਬ ਨੂੰ ਬੇਨਤੀ ਕਰਦਾ ਔਰ ਇਸ ਗੱਲ ਦਾ ਕਹਿਣਾ ਕਿ ਜੇ ਤੁਹਾਡੇ ਕੋਲ ਕੋਈ ਵੀ ਫੈਕਟਰੀ ਵਾਲਾ ਹੈਗਾ ਜਿਹਦੇ ਤੋਂ ਹਿੱਸਾ ਮੰਗਿਆ ਹੋਵੇ ਜਾਂ ਪਵਾਇਆ ਹੋਵੇ ਕਿਰਪਾ ਕਰਕੇ ਲੋਕਪਾਲ ਪਿਆ ਹਾਈ ਕੋਰਟ ਪਈ ਹੈ ਕੋਰਟਾਂ ਪਈਆਂ ਲਿਖ ਕੇ ਦਿਓ ਤੇ ਜਾਂ ਇਹ ਗਲਤ ਬਿਆਨੀ ਨਾ ਕਰੋ ਇੱਕ ਦੂਜੀ ਕਰ ਲਿਓ ਗੱਲ ਪੂਰੀ ਤੁਸੀਂ ਜਿਹੜਾ ਸਵਾਲ ਇਹਨਾਂ ਨੇ ਖੜਾ ਕੀਤਾ ਪੰਜਾਬ 'ਚ ਇਹੋ ਜਿਹੀ ਪਰਸੈਪਸ਼ਨ ਕਿਉਂ ਬਣੀ ਫਿਰ ਜਿਹੜਾ ਸਵਾਲ ਇਹਨਾਂ ਨੇ ਬਣਾਈ ਇਹ ਕਹਿੰਦੇ ਸੀਗੇ ਵੀ ਚਿੱਟਾ ਜਿਹੜੀ ਹੈ ਅਕਾਲੀ ਭਾਜਪਾ ਸਰਕਾਰ ਵਕਾਉਂਦੀ ਹੈ ਫਿਰ ਮਾਫੀ ਕਿਉਂ ਮੰਗੀ ਕੋਰਟ 'ਚ ਜੇ ਤੁਹਾਡੇ ਕੋਲ ਸਬੂਤ ਸੀਗੇ ਇਹਨਾਂ ਨੇ ਤਾਂ 100-100 ਬੋਰਡ ਲਵਾਏ ਸੀ ਕਿਉਂ ਕੇਜਰੀਵਾਲ ਸਾਹਿਬ ਨੇ ਮਾਫੀ ਮੰਗ ਕੇ ਭੱਜੇ ਇੱਕ ਦੂਜੀ ਮੈਂ ਬੇਨਤੀ ਮਾਫੀ ਮੰਗਣਾ ਕਲੀਨ ਚਿੱਟ ਤਾਂ ਨਹੀਂ ਹੁੰਦੀ ਨਾ ਹਾਂ ਬੋਲੋ ਚਲੋ ਕਲੀਨ ਚਿੱਟ ਹੋਵੇ ਨਾ ਹੋਵੇ ਇਹਨਾਂ ਨੇ ਇਲਜ਼ਾਮ ਲਾਏ ਸੀ ਮਾਫੀ ਕਿਉਂ ਮੰਗੀ ਦੇ ਦਿੰਦੇ ਸਬੂਤ ਉੱਥੇ 2017 ਦੀਆਂ ਵਿਧਾਨ ਸਭਾ ਦੇ ਵਿੱਚ 23.72% ਵੋਟ ਇਹਨਾਂ ਨੇ ਲਈ ਤੇ 2019 ਦੇ ਵਿੱਚ 7.37 ਰਹਿ ਗਈ ਸਾਡੀ ਅਕਾਲੀ ਦਲ ਦੀ ਵੀ ਵਧੀ 30% ਤੋਂ ਅਸੀਂ 37% ਤੇ 7% ਵਧੀ ਸਾਡੀ ਇਹਨਾਂ ਦੀ ਘੱਟੋ ਘੱਟ ਨਹੀਂ ਤੇ 17% ਡਾਊਨ ਹੋਈ ਕਾਂਗਰਸ ਨੇ ਵੀ ਚਲੋ 2-3% ਵਧਾਈ ਸਾਡੀ ਤਾਂ ਵੱਧ ਰਹੀ ਹੈ ਇਹਨਾਂ ਦੀ ਡਿੱਗ ਰਹੀ ਹੈ ਤੇ ਫਿਰ ਲੋਕਾਂ ਦੀ ਧਰਤੀ ਤੇ ਕਿਵੇਂ ਤੁਸੀਂ ਰਿਪਲ ਮਿੱਡਾ ਵੋਟ ਸ਼ੇਅਰ ਇਹਨਾਂ ਦਾ ਵਧਿਆ ਉਹਨਾਂ ਦਾ ਡਿੱਗਿਆ ਤੁਹਾਡਾ ਇਹ ਵਧਿਆ ਤੁਹਾਨੂੰ ਪੰਜਾਬ ਨੇ 78 ਸੀਟਾਂ ਦੇ ਦਿੱਤੀਆਂ ਪੰਜਾਬ ਕਿਉਂ ਨਹੀਂ ਵੱਧਦਾ ਪਿਆ ਮੇਰਾ ਸਵਾਲ ਤਾਂ ਉੱਥੇ ਹੀ ਖੜਾ ਬਿਲਕੁਲ ਤੁਸੀਂ ਆਹ ਬਹੁਤ ਵੈਲਿਡ ਕੁਐਸਚਨ ਕੀਤਾ ਮੈਨੂੰ ਤਾਂ ਸਮਝ ਨਹੀਂ ਆਈ ਕਿ ਮੁੰਡੀ ਸਾਹਿਬ ਨੇ ਕਿਹੜਾ ਇਹੋ ਜਿਹਾ ਨਾਂ ਲਿਆ ਸੀ ਜਿੱਥੇ ਬਰਾੜ ਸਾਹਿਬ ਇੰਨਾ ਗੁੱਸਾ ਕਰ ਗਏ ਗੱਲ ਮਿੰਟ ਤੁਸੀਂ ਜੇ ਸਵਾਲ ਖੜਾ ਕੀਤਾ ਜੇ ਤੁਸੀਂ ਵੀ ਸਿਆਸਤ ਕਰਨੀ ਹੈਗੀ ਰਿਪਲ ਮਿੱਡਾ ਜੇ ਅਕਾਲੀ ਦਲ ਵੱਲੋਂ ਪਿਛਲੀ ਸਰਕਾਰ ਵੇਲੇ ਘੁਟਾਲੇ ਹੋਏ ਆ ਤੁਹਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਨੂੰ ਟੰਗੋ ਜੇਲ੍ਹ ਦੇ ਵਿੱਚ ਕਿਉਂ ਨਹੀਂ ਟੰਗਦੇ ਪਏ ਤੁਸੀਂ ਠੀਕ ਹੈ ਸੁਣੋ ਗੱਲ ਇਹ ਹੈ ਕਿਵੇਂ ਜਿੱਥੇ ਤੁਸੀਂ ਇੱਕ ਸਵਾਲ ਇਹ ਗੱਲ ਕੀਤਾ ਕਿ ਪੰਜਾਬ ਕਿਉਂ ਨਹੀਂ ਅੱਗੇ ਵੱਧ ਰਿਹਾ ਤਾਂ ਆਪਾਂ ਗੱਲ ਜੇ ਉਸ ਸੰਦਰਭ ਦੇ ਵਿੱਚ ਹੀ ਕਰੀਏ ਦੇਖੋ ਇਹ ਜੇ ਜਿਹੜੀ ਹਕੀਕਤ ਹੈ ਉਹ ਕੋਈ ਗੱਲ ਹੋਵੇ ਨਾ ਹੋਵੇ ਉਸ ਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਨੇ ਕੌਣ ਕੀ ਹੈ ਕੌਣ ਕੀ ਨਹੀਂ ਹੈ ਸਰਕਾਰਾਂ ਕਿਉਂ ਨਹੀਂ ਜਾਣਦੀਆਂ ਪੰਜਾਬ ਦੇ ਲੋਕ ਤਾਂ ਜਾਣਦੇ ਸਰਕਾਰਾਂ ਕਿਉਂ ਨਹੀਂ ਜਾਣਦੀਆਂ ਅੱਜ ਗੱਲ ਪੰਜਾਬ ਦੇ ਮੁੱਖ ਮੰਤਰੀ ਔਰ ਸੂਬੇ ਦੇ ਵਿੱਚ ਰਾਜ ਭਾਗਕਾਰੀ ਸਰਕਾਰ ਦੇ ਸਾਹਮਣੇ ਦੋ ਗੱਲਾਂ ਨੇ ਇੱਕ ਤਾਂ ਇਹ ਹੈ ਕਿ ਜਾਂ ਤਾਂ ਜਿਨ੍ਹਾਂ ਨੇ ਪੰਜਾਬ ਨੂੰ ਇਸ ਹਾਲਾਤ 'ਚ ਪਹੁੰਚਾਇਆ ਔਰ ਉਹ ਸਿਰਫ਼ ਤੇ ਸਿਰਫ਼ ਉਹਨਾਂ ਨੂੰ ਫੜ ਕੇ ਅੰਦਰ ਦੇਣ ਵਾਲੇ ਪਾਸੇ ਚੱਲ ਪਈਏ ਜਾਂ ਫਿਰ ਪੰਜਾਬ ਨੂੰ ਜਿਹੜਾ ਪੈਰਾਂ ਸਿਰ ਖੜਾ ਕਰਨ ਵੱਲ ਇਹਦੇ ਮਤਲਬ ਪੰਜਾਬ ਨੂੰ ਤੁਸੀਂ ਲੋਕਾਂ ਨੇ ਗੁੰਮਰਾਹ ਕੀਤਾ ਤਰੀਕੇ ਦੇਖੋ ਗੁੰਮਰਾਹ ਕਰਨ ਵਾਲੀ ਕੋਈ ਗੱਲ ਨਹੀਂ ਹੈ ਅੱਜ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਨਾਲ ਖੜਿਆ ਪੰਜਾਬ ਦੇ ਲੋਕਾਂ ਦੇ ਨਾਲ ਤੁਸੀਂ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਆ ਰਿੰਪਲ ਮਿੱਟਾ ਸਾਹਿਬ ਤੁਸੀਂ ਕਹਿੰਦੇ ਸੀ ਅਸੀਂ ਪ੍ਰੋਮਿਸ ਪੂਰੇ ਕਰਾਂਗੇ ਪ੍ਰੋਮਿਸ ਕਿਉਂ ਨਹੀਂ ਪੂਰੇ ਕਰ ਪਾ ਰਹੇ ਹੋ ਤੁਸੀਂ ਹੁਣ ਤੁਸੀਂ ਕਹਿ ਰਹੇ ਸਾਡੇ ਕੋਲ ਤਨਖਾਹਾਂ ਦੇਣ ਲਈ ਪੈਸੇ ਨਹੀਂ ਹੈਗੇ ਸੁਣੋ ਪ੍ਰੋਮਿਸ ਪੂਰੇ ਕਰ ਰਹੇ ਹਾਂ
जो जिस तरीके की ज जो स्थिति जो सुधरती है जो जिस तरीके का जी एस टी का रेवन्यू जनरेट होंगे है उस तरीके असी नाल दी नाल जिहड़ा है ਉਹ ਲੋਕਾਂ ਦੇ ਪੱਖ ਦੇ ਵਿੱਚ ਸਹੂਲਤਾਂ ਜਾਰੀ ਕਰਨ ਵਾਸਤੇ ਅਗਰਸਰ ਹੋ ਜਾਂਦੇ ਆ ਐਸੀ ਗੱਲ ਨਹੀਂ ਹੈ ਠੀਕ ਹੈ ਗਰਗ ਸਾਹਿਬ ਸਵਾਲ ਇਹ ਹੈਗਾ ਜਿਹੜਾ ਇੱਥੇ ਇਕਨੋਮੀ ਦਾ ਇੰਡੈਕਸ ਵੀ ਆ ਇਹਦੇ 'ਚ ਆਇਆ ਹੈਗਾ ਅਰਥਵਿਵਸਥਾ ਦਾ ਅਰਥਵਿਵਸਥਾ ਦੇ ਚਲੋ ਆਪਾਂ ਹੀ ਮੰਨ ਕੇ ਚੱਲਦੇ ਹਾਂ ਕਿ ਡਾਟਾ ਪਿਛਲੀ ਸਰਕਾਰ ਵੇਲੇ ਦਾ ਹੈਗਾ ਜੇ ਆਪਾਂ ਅੱਜ ਦੀ ਤਾਰੀਖ ਦੀ ਗੱਲ ਕਰੀਏ ਅਰਥਵਿਵਸਥਾ ਦੇ ਵਿੱਚ ਕੋਈ ਸੁਧਾਰ ਹੋਇਆ ਦੇਖੋ ਪਹਿਲੀ ਗੱਲ ਆਪਾਂ ਇਹ ਮੰਨੀਏ ਮੈਂ ਫਿਰ ਕਹਿਣਾ ਵੀ ਅਸੀਂ ਇਸ ਨੂੰ ਵੱਡਾ ਵੱਡਾ ਆਧਾਰ ਨਾ ਬਣੀਏ ਇੱਕ ਤਾਂ ਸਾਨੂੰ ਜਦ ਅਸੀਂ ਚਰਚਾ ਕਰਦੇ ਹਾਂ ਉਦੋਂ ਕੋਈ ਕੁੱਤਾ ਬਿੱਲਾ ਕਹਿਣਾ ਚੰਗਾ ਨਹੀਂ ਲੱਗਦਾ ਨਾ ਦੂਸ਼ਣਬਾਜ਼ੀ ਚੰਗੀ ਲੱਗਦੀ ਹੈ ਦੋਨਾਂ ਚੀਜ਼ਾਂ ਤੋਂ ਅਵੈਧ ਕਰਨਾ ਚਾਹੀਦਾ ਆਪਾਂ ਲੋਕਾਂ ਦੇ ਸਾਹਮਣੇ ਹਾਂ ਅਤੇ ਦੂਜੀ ਗੱਲ ਜਿਹੜੀ ਸਾਡੀ ਹੈਗੀ ਹੈ ਕਿ ਅਰਥ ਵਿਵਸਥਾ ਪੰਜਾਬ ਦੀ ਬਹੁਤ ਬੁਰਾ ਹਾਲ ਹੈ ਸਭ ਦੇ ਸਾਹਮਣੇ ਹੈ ਇਹ 'ਚ ਕੋਈ ਡੁੱਕੀ ਗੱਲ ਹੀ ਨਹੀਂ ਹੈ ਇਹਨਾਂ ਨੇ ਰੈਵਨਿਊ ਕਲੈਕਸ਼ਨ ਦਾ ਟੀਚਾ ਜਿਹੜਾ ਸੀ 2019-20 ਦਾ ਫਾਈਨੈਂਸ਼ੀਅਲ ਈਅਰ ਦਾ ਉਹ 78,509 ਕਰੋੜ ਸੀ ਇਹਨਾਂ ਦੀ ਆ ਪਿੱਛੇ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ ਅਜੇ 42-43,000 ਕਰੋੜ ਹੀ ਆਇਆ ਅਤੇ ਇਹ ਕਿੱਥੋਂ ਉਮੀਦ ਕਰਨਗੇ ਇਹ ਲੋਕਾਂ ਨੂੰ ਡੀ ਏ ਨਹੀਂ ਦੇ ਸਕਦੇ ਹੋਰ ਨਹੀਂ ਚਲੋ ਡੀ ਏ ਨਾ ਦੇਣ ਕਿਸਾਨਾਂ ਨੂੰ ਜਿਹੜਾ ਮਾੜਾ ਮੋਟਾ ਰਾਹਤ ਦੇਣੀ ਸੀ ਉਹ ਨਹੀਂ ਦੇ ਸਕਦੇ ਇਹ ਰੋਜ਼ ਹੀ ਇਹ ਕਹਿੰਦੇ ਨੇ ਵੀ ਸਾਡੇ ਕੋਲ ਜੀ ਅਸੀਂ ਬੜੇ ਸੰਕਟ 'ਚ ਹਾਂ ਪਰ ਜਦ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ ਉਦੋਂ ਕਹਿੰਦੇ ਸਾਡੇ ਕੋਲ ਪੈਸਾ ਬੜਾ ਕੋਈ ਘਾਟਾ ਨਹੀਂ ਹੈ ਸੋ ਇਹ ਤੋਂ ਇਹ ਪਤਾ ਲੱਗਦਾ ਵੀ ਸਾਡਾ ਸਿਆਸਤਦਾਨ ਜਿਹੜਾ ਹੈ ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਉਹ ਮੈਨੂੰ ਲੱਗਦਾ ਵੀ ਤੱਥਾਂ 'ਤੇ ਗੱਲ ਕਰਨੀ ਸਿਆਸਤ ਠੀਕ ਹੈ ਕਰਨੀ ਹੁੰਦੀ ਹੈ ਪਰ ਸਿਆਸਤ ਨੂੰ ਇੰਨਾ ਸਸਤਾ ਵੀ ਨਾ ਬਣਾਇਆ ਜਾਵੇ ਵੀ ਜੋ ਮਰਜ਼ੀ ਜਦ ਮਰਜ਼ੀ ਕਹਿ ਦਿਓ ਤੋ ਪੰਜਾਬ ਨੇ ਤਾਂ ਵਸਣਾ ਨਾ ਸਰਕਾਰਾਂ ਆਉਣੀਆਂ ਨੇ ਜਾਣੀਆਂ ਨੇ ਕਿੰਨੀ ਕਿੰਨੀ ਸਦੀਆਂ ਤੋਂ ਵੱਸਦਾ ਪੰਜਾਬ ਸਰਕਾਰਾਂ ਵਾਰ ਵਾਰ ਆਉਂਦੀਆਂ ਜਾਂਦੀਆਂ ਨੇ ਘੱਟੋ ਘੱਟ ਕੁਛ ਨੋਰਮ ਜਿਹੜੇ ਨੇ ਉਹ ਨਹੀਂ ਟੁੱਟਣ ਦੇਣੇ ਚਾਹੀਦੇ ਉਨੇ ਕੁ ਨੋਰਮ ਚੱਲਦੇ ਰਹਿਣ ਤਾਂ ਸਰਕਾਰਾਂ ਤਾਂ ਹੀ ਚੱਲਦੀਆਂ ਨੇ ਇਹਦੇ ਵਿੱਚ ਕੀ ਹੋ ਰਿਹਾ ਹੁਣ ਜਿਹੜਾ ਤੁਸੀਂ ਕਹਿੰਦੇ ਹੋ ਵੀ ਪੰਜਾਬ ਦਾ ਜਿਹੜਾ ਟੋਟਲ ਜੀ ਡੀ ਟੈਕਸ ਰੈਵਨਿਊ ਹੈ ਉਹ ਟੈਕਸ ਰੈਵਨਿਊ ਕਿੱਧਰ ਨੂੰ ਗਿਆ ਕਿਉਂ ਨਹੀਂ ਇਕੱਠਾ ਹੋ ਰਿਹਾ ਇਹਨਾਂ ਦੇ ਤਾਂ ਉਹੀ ਜਿਹੜੇ ਮਾਫੀਏ ਸੀਗੇ ਪਹਿਲਾਂ ਬੜਾ ਰੌਲਾ ਪਿਆ ਵੀ ਰੇਤ ਮਾਫੀਆ ਜੀ ਸੈਂਡ ਉਹ ਥੋੜ੍ਹਾ ਇਹ ਟੈਕਸ ਰੈਵਨਿਊ ਕਲੈਕਸ਼ਨ ਦੇ ਵਿੱਚ ਦੋਨੋਂ ਸਰਕਾਰਾਂ ਦਾ ਬੁਰਾ ਹਾਲ ਹੈ ਬਿਲਕੁਲ ਪਹਿਲੀ ਸਰਕਾਰ ਜਿਹੜੀ ਸੀ ਮੈਂ ਆ ਰਿਹਾ ਪਹਿਲੀ ਸਰਕਾਰ ਦੇ ਵੇਲੇ ਟੈਕਸ ਰੈਵਨਿਊ ਕਲੈਕਸ਼ਨ ਇੰਨੀ ਮਾੜੀ ਨਹੀਂ ਹੋਈ ਸੀ ਜਿਹੜੇ ਉਹਨਾਂ ਦੇ ਐਸਟੀਮੇਟ ਸੀ ਬੇਸ਼ੱਕ ਉਹਨਾਂ ਨੇ ਐਸਟੀਮੇਟ ਘੱਟ ਰੱਖੇ ਹੋਣ ਵੱਧ ਔਖੇ ਹੋਣ ਇਹ ਤਾਂ ਤੁਸੀਂ ਆਪਣਾ ਹਿਸਾਬ ਲਾਉਣਾ ਨਾ ਵੀ ਤੁਸੀਂ ਕਿੰਨਾ ਰੱਖਦੇ ਹੋ ਇਹਨਾਂ ਦੇ ਹੁੰਦੇ ਵੀ ਪਹਿਲੇ ਸਾਲ ਦੇ ਵਿੱਚ 2017 'ਚ ਇਹ ਫਾਈਨੈਂਸ਼ੀਅਲ 2017-18 'ਚ ਆਏ ਉਦੋਂ ਵੀ ਇੰਨੀ ਥੱਲੇ ਨਹੀਂ ਗਈ ਜਿੰਨੀ ਹੁਣ ਥੱਲੇ ਗਈ ਹੈ ਉਹ ਮੈਨੂੰ ਇਹ ਲੱਗਦਾ ਵੀ ਪਰਪੈਚੁਅਲ ਇਫੈਕਟ ਜਿਹੜਾ ਪਹਿਲਾਂ ਸੀਗਾ ਕਿ ਅਸੀਂ ਹੇਰਾਫੇਰੀ ਨਹੀਂ ਹੋਣ ਦੇਵਾਂਗੇ ਜੇ ਇੱਕ ਜਗ੍ਹਾ 'ਤੇ ਇੱਕ ਬੱਸ ਦੇ ਲਾਇਸੈਂਸ 'ਤੇ 20 ਬੱਸਾਂ ਚੱਲਣੀਆਂ ਨੇ ਅਤੇ ਫਿਰ ਉਹਦਾ ਪੈਸੇਂਜਰ ਟੈਕਸ ਉਹਦਾ ਰੋਡ ਟੈਕਸ ਅਤੇ ਉਹ ਤਾਂ ਸਾਰਾ ਲਾਇਸੈਂਸ ਦਾ ਟੈਕਸ ਫੀਸ ਤਾਂ ਸਾਰੇ ਮਾਫੀ ਵਾਲਾ ਸ਼ਬਦ ਜਿਉਂਦਾ ਜੇ ਮੈਂ ਕਹਿੰਦਾ ਟਰਾਂਸਪੋਰਟ ਰੇਤ ਬਜਰੀ ਸ਼ਰਾਬ ਲੈਂਡ ਤੁਸੀਂ ਕਿਹੜੀ ਚੀਜ਼ ਹੈ ਜਿਹਦੇ 'ਚ ਨਹੀਂ ਚੱਲ ਰਿਹਾ ਸੋ ਇਹ ਮਤਲਬ ਬੰਦੇ ਨੇ ਬਦਲ ਲਿਆ ਜਾਂ ਹੋਰ ਹੋ ਗਿਆ ਜਾਂ ਉੱਧਰ ਚਲਾ ਗਿਆ ਉੱਧਰ 'ਚ ਉਹ ਗੱਲ ਵੱਖਰੀ ਹੈ ਸੋ ਇਹਦੇ ਵਿੱਚ ਜਿਹੜੀ ਜਦ ਅਸੀਂ ਰੈਵਨਿਊ ਦੀ ਗੱਲ ਕਰਦੇ ਹਾਂ ਤਾਂ ਜਿੰਨਾ ਕ੍ਰਾਈਸਿਸ ਹੁਣ ਰੈਵਨਿਊ ਦਾ ਆਇਆ ਇਸ ਸਾਲ ਈਵਨ ਇਹਨਾਂ ਦੀ ਸਰਕਾਰ 'ਚ ਨਹੀਂ 2 ਸਾਲ ਆਇਆ ਇੰਨਾ ਜਿੰਨਾ ਇਸ ਸਾਲ ਆਇਆ ਕਲੈਕਸ਼ਨ ਦਾ ਉਹਦਾ ਵੱਡਾ ਕਾਰਨ ਇਹ ਹੋਇਆ ਟੂ ਮਾਈ ਮਾਈਂਡ ਕਿ ਇਹਨਾਂ ਨੇ ਅੱਖਾਂ ਮੀਚ ਕੇ ਜੀ ਐਸ ਟੀ ਦੀ ਸਪੋਰਟ ਕਰਤੀ ਇਹਨਾਂ ਦੇ ਵਿੱਤ ਮੰਤਰੀ ਨੇ ਕਿਹਾ ਵੀ ਹੁਣ ਇਹ ਤਾਂ ਬੜਾ ਵਧੀਆ ਹੋ ਜੂਗਾ ਹਾਲਾਂਕਿ ਮੈਨੂੰ ਪਤਾ ਜੀ ਐਸ ਟੀ ਕੇਂਦਰ ਨੇ ਆਪਦਾ ਬਣਾ ਹੀ ਦੇਣਾ ਸੀ ਪਰ ਤੁਸੀਂ ਰਿਜੈਂਟਮੈਂਟ ਤਾਂ ਦਿਖਾਓ ਨਾ ਕਿ ਜੀ ਸਾਡਾ ਤੁਸੀਂ ਇੱਕੋ ਤਾਂ ਟੈਕਸ ਰੈਵਨਿਊ ਸਾਡਾ ਉਹ ਵੀ ਤੁਸੀਂ ਖੋਹੀ ਜਾਂਦੇ ਹੋ ਜਿੱਦੇ ਤੁਹਾਡੇ ਕੋਲ ਉਸੇ ਕਰਕੇ ਇਹਨਾਂ ਨੂੰ 4200 ਨਹੀਂ ਦੇ ਰਹੇ ਜੀ ਸਭ ਲਾ ਕੇ ਪੰਜਾਬ ਦੀ ਆਰਥਿਕ ਸਥਿਤੀ ਮਾੜੀ ਹੈ ਇਸ ਕਰਕੇ ਗੁੱਡ ਗਵਰਨੈਂਸ ਨਹੀਂ ਹੋ ਸਕਦੀ ਜਦੋਂ ਆਰਥਿਕ ਸਥਿਤੀ 'ਚ ਤੁਸੀਂ ਕਿਵੇਂ ਇੱਕ ਮਿੰਟ ਮੈਂ ਇੱਕ ਲਾਈਨ 'ਚ ਕਹਾਂਗਾ ਹੁਣ ਫਿਰ ਜਵਾਬ ਲੈ ਲਓ ਇਹਦਾ ਆਰਥਿਕ ਸਥਿਤੀ ਕਿਵੇਂ ਠੀਕ ਹੁੰਦੀ ਹੈ ਤੁਸੀਂ ਆਪਣੇ ਖਰਚੇ ਘਟਾਓ ਆਹ ਹੁਣੀ ਤੁਹਾਡੇ ਸਾਹਮਣੇ ਓ ਐਸ ਡੀ ਕਿੰਨੇ ਲਾਏ ਜਾ ਰਹੇ ਕੀ ਲਾਏ ਜਾ ਰਹੇ ਸੀ ਆਇਆ ਹੀ ਹੈ ਨਾ ਗਵਰਨਰ ਸਾਹਿਬ ਨੇ ਫਾਈਲ ਮੋੜੀ ਹੈ ਹੈ ਉਹ ਕਾਦੀਆਂ ਨੇ ਵੀ ਇਹ ਵੀ ਜੇ ਕਿਉਂ ਲਾਏ ਜਾ ਰਹੇ ਨੇ ਉਹੀ ਉਹਨਾਂ ਕੋਲ ਇੱਕੋ ਜਵਾਬ ਹੁੰਦਾ ਕਿ ਜੇ ਸਾਨੂੰ ਤਾਂ ਸਜ਼ਾ ਦੇਤੀ ਫਿਰ ਹੁਣ ਇਹ ਕਰ ਲੈਣ ਕਰਨਾ ਸਾਰਿਆਂ ਨੇ ਰਲ ਕੇ 117 MLA ਨੇ ਅਸੈਂਬਲੀ 'ਚ ਗੱਲਾਂ ਡਿਸਕਸ ਨਹੀਂ ਹੁੰਦੀਆਂ ਦੂਜਾ ਪਾਰਟ ਇਹ ਹੈ ਕਿ ਤੁਸੀਂ ਜਿਹੜੇ ਨਜਾਇਜ਼ ਖਰਚ ਨਿਕਤਾ ਉਹ ਬੰਦ ਕਰੋ ਇੱਕ ਜਿੱਥੇ ਤੁਹਾਡਾ ਟੈਕਸ ਰੈਵਨਿਊ ਗਾਇਬ ਹੋ ਰਿਹਾ ਉਹ ਖਤਮ ਕਰੋ ਹੁਣ ਸਰਕਾਰਾਂ ਨੇ ਕੀ ਰੱਖਿਆ ਇੱਕ ਲਾਈਨ 'ਚ ਕਹਾਂਗਾ ਮੈਂ ਜੀ 1999 'ਚ ਪੰਜਾਬ ਦੇ ਵਿੱਚ ਡਾਇਰੈਕਟ ਟੈਕਸ ਜਿਹੜਾ ਸੀ ਪਰ ਹੈੱਡ ਉਹ ਸੀਗਾ 229 ਰੁਪਈਏ ਅਤੇ ਇਨਡਾਇਰੈਕਟ ਟੈਕਸ ਸੀਗਾ 2900 ਰੁਪਈਆ ਅੱਜ ਡਾਇਰੈਕਟ ਟੈਕਸ 22.5 ਰੁਪਈਏ ਹੈ 229 ਤੋਂ 22.5 ਰੁਪਏ ਰਹਿ ਗਿਆ ਘੱਟ ਤੋਂ ਘੱਟ ਦੇ ਤਾਂ 2008 'ਚ ਤਾਂ 9 'ਚ ਤਾਂ ਸਾਰੀ ਕੁਛ ਮਤਲਬ 1-2 ਰੁਪਈਏ ਰਹਿ ਗਿਆ ਸੀ ਕੁਛ ਅਤੇ ਜਿਹੜਾ ਇਨਡਾਇਰੈਕਟ ਟੈਕਸ ਉਹ 13,000 ਹੈ ਤੁਸੀਂ ਕਿਹਦੇ ਬਰਡਨ ਪਾ ਰਹੇ ਹੋ ਉੱਥੋਂ ਟੈਕਸ ਤੁਹਾਨੂੰ ਮਿਲਣਾ ਨਹੀਂ ਤੁਸੀਂ ਟੈਕਸ ਬਰਡਨ ਹੀ ਉਸ 'ਤੇ ਪਾ ਰਹੇ ਹੋ ਤੁਸੀਂ ਨਸ਼ਰ ਉੱਥੇ ਲਾ ਰਹੇ ਹੋ ਜਿੱਥੇ ਖੂਨ ਹੈ ਨਹੀਂ
ਸੋ ਇਸ ਕਰਕੇ ਨਾ ਤੁਸੀਂ ਆਪਦੇ ਖਰਚੇ ਘਟਾ ਰਹੇ ਹੋ, ਨਾ ਤੁਸੀਂ ਜਿਹੜਾ ਕੇਂਦਰ ਤੋਂ ਪੈਸਾ ਮਿਲ ਸਕਦਾ ਮਨਰੇਗਾ ਸਕੀਮਾਂ ਰਾਹੀਂ ਹੋਰ ਰਾਹੀਂ ਉਹ ਲੈ ਰਹੇ ਹੋ, ਨਾ ਤੁਸੀਂ ਜਿਹੜਾ ਪੈਸਾ ਮਿਲ ਰਿਹਾ ਉਹਦੀ ਡਿਸਟ੍ਰੀਬਿਊਸ਼ਨ ਠੀਕ ਕਰਦੇ ਹੋ, ਚਾਹੇ ਸਟੂਡ ਕਾਸਟ ਦਾ ਸਕਾਲਰਸ਼ਿਪ ਹੈ, ਕੁੱਲ ਮਿਲਾ ਕੇ ਡਟ ਕਰ ਜਿਹੜੀ ਗੱਲ ਤੁਸੀਂ ਇਟ ਇਜ਼ ਮਿਸਮੈਨੇਜਮੈਂਟ ਆਈ ਵਿਲ ਸੇ ਟੂਡੇ ਦੀ ਪੰਜਾਬ ਸਟੇਟ ਇਜ਼ ਗੋਇੰਗ ਥਰੂ ਦੀ ਵਰਸਟ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਫਾਈਨੈਂਸ਼ੀਅਲ ਜਿਹੜੀ ਮਿਸਮੈਨੇਜਮੈਂਟ ਹੈ ਉਸ ਕਰਕੇ ਪੰਜਾਬ ਦਾ, ਮੈਂ ਇਹ ਬੜਾ ਗਲਤ ਜਿਹਾ ਸ਼ਬਦ ਵਰਤ ਰਿਹਾ ਹੈਗਾ ਪਰ ਵਰਤਣਾ ਪੈ ਰਿਹਾ, ਪੰਜਾਬ ਦਾ ਬੇੜਾ ਗਰਕ ਕੀਤਾ ਜਾ ਰਿਹਾ ਜਦੋਂ ਮਿਸਮੈਨੇਜਮੈਂਟ ਹੋਵੇਗੀ। ਜੇ ਮੈਨੇਜਮੈਂਟ ਨਹੀਂ ਹੋਵੇਗੀ ਪੰਜਾਬ ਅੱਗੇ ਨਹੀਂ ਵੱਧ ਸਕਦਾ, ਗੁੱਡ ਗਵਰਨੈਂਸ ਦੀ ਗੱਲਾਂ ਤਾਂ ਸ਼ਾਇਦ ਫਿਰ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ ਕਿ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਬ੍ਰੇਕ ਤੋਂ ਵਾਪਸ ਆ ਕੇ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕੋਈ ਹੱਲ ਹੈਗਾ ਜਾਂ ਨਹੀਂ ਹੈਗਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਗੁੱਡ ਗਵਰਨੈਂਸ ਵਿੱਚ ਪੰਜਾਬ ਬੈਸਟ ਕਿਉਂ ਨਹੀਂ ਸਵਾਲ ਇੱਕੋ ਪੁੱਛ ਰਹੇ, ਗੁੱਡ ਗਵਰਨੈਂਸ ਵਾਲੇ ਇਮਤਿਹਾਨ ਹੋਏ ਪੰਜਾਬ ਦੇ ਨਤੀਜੇ ਕਿਹੜੀ ਸਿਆਸਤ ਨੇ ਵਿਗਾੜੇ? ਮੋਢੀ ਸਾਹਿਬ, ਤੁਸੀਂ ਜਦੋਂ ਆਏ ਸੀਗੇ ਪੰਜਾਬ ਦੇ ਵਿੱਚ ਚੋਣਾਂ ਲੜੀਆਂ ਜਾਂ ਤੁਸੀਂ ਪੂਰੇ ਇੰਡੀਆ ਦੇ ਵਿੱਚ ਜਦੋਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਰੈਵੋਲਿਊਸ਼ਨਰੀ ਪਾਰਟੀ ਹੈ ਕਿ ਅਸੀਂ ਸਿਆਸਤ ਬਦਲਣ ਆਏ ਹਾਂ, ਸਿਆਸਤ ਕਰਨੀ ਆਏ, ਸਿਆਸਤ ਸਿਖਾਉਣ ਆਏ ਹਾਂ, ਇਹਨਾਂ ਨੂੰ ਸਿਖਾ ਦਿਉ ਨਾ ਸਰਕਾਰਾਂ ਨੂੰ ਕੰਮ ਕਿਵੇਂ ਕਰੀਦਾ? ਦੇਖੋ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਜਿਸ ਤਰ੍ਹਾਂ ਬਰਾੜ ਸਾਹਿਬ ਨੇ ਜੋ ਭਾਸ਼ਾ ਵਰਤੀ ਸੀ ਉਹ ਅਸਲ ਦੇ ਵਿੱਚ ਇਹਨਾਂ ਦੀ ਪਾਰਟੀ ਦਾ ਕਿਰਦਾਰ ਹੈ। ਦੇਖੋ ਪੰਜਾਬ ਦੇ ਨਾਲ ਅੱਜ ਤੱਕ ਹਰੇਕ ਪਾਰਟੀ ਨੇ ਧੋਖਾ ਕਰਿਆ। ਬਾਦਲ ਸਾਹਿਬ ਨੇ ਬੜਾ ਲੰਮਾ ਸਮਾਂ ਲਿਆ, ਕਹਿੰਦੇ ਸੀ ਮੈਨੂੰ ਵੋਟਾਂ ਪਾ ਦਿਓ, ਮੈਂ ਕਪਾਹ ਦੀਆਂ ਛਿਟੀਆਂ ਤੋਂ ਸੀਮੈਂਟ ਬਣਾ ਦੂੰ, ਪਰਾਲੀ ਤੋਂ ਬਿਜਲੀ ਬਣਾ ਦੂੰ, ਪਰ ਹੋਇਆ ਕਿ ਪੰਜਾਬ ਪਿੱਛੇ ਤੋਂ ਪਿੱਛੇ ਜਾਂਦਾ ਲੱਗਿਆ। ਅਤੇ ਉਸ ਤੋਂ ਬਾਅਦ ਹੁਣ ਜਿਹੜੇ ਜਨਾਬ ਆ ਗਏ ਇਹ ਤਾਂ ਹੁਣ ਕੰਮੇ ਮਾਸ਼ਾ ਅੱਲਾ ਕਹਿ ਲਓ, ਇਹਨਾਂ ਦੇ ਜਿਹੜੇ ਮੰਤਰੀ ਨੇ, ਇਹਨਾਂ ਦੇ ਜਿਹੜੇ MLA ਨੇ ਉਹ ਵਿਚਾਰੇ ਪਿੱਟਦੇ ਫਿਰਦੇ ਨੇ ਵੀ ਮੁੱਖ ਮੰਤਰੀ ਸਾਨੂੰ ਲੱਭਦਾ ਨਹੀਂ ਹੈ। ਸੋ ਇਸ ਕਰਕੇ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰੀ ਹੈ ਆਪਾਂ ਅੰਕੜਿਆਂ ਦੀ ਜਾਦੂਗਿਰੀ 'ਚ ਨਾ ਪਈਏ। ਤੇ ਇੱਕ ਬਰਾੜ ਸਾਹਿਬ ਦੀ ਮੈਂ ਹੋਰ ਵੀ ਇਹਨਾਂ ਨੂੰ ਮੈਂ ਤਾਂ ਹਾਲ ਹੀ ਪੁੱਛਦਾ ਪੈਣਾ ਤਾਂ ਹਾਲ ਦੱਸ ਦੋ ਨਾ ਫਿਰ, ਜੇ ਇਹਨਾਂ ਨੂੰ ਨਹੀਂ ਕੰਮ ਕਰਨਾ ਆ ਰਿਹਾ, ਹਾਂਜੀ, ਨਾ ਮਿਸਟਰ ਬਾਦਲ ਨੂੰ ਕੰਮ ਕਰਨਾ ਆ ਰਿਹਾ, ਨਾ ਕੈਪਟਨ ਸਾਹਿਬ ਨੂੰ ਕੰਮ ਕਰਨਾ ਆ ਰਿਹਾ, ਜੇ ਤੁਹਾਨੂੰ ਆਉਂਦਾ ਇਹਨਾਂ ਨੂੰ ਤਰੀਕਾ ਦੱਸ ਦੋ ਨਾ, ਤੁਸੀਂ ਮੁੱਖ ਵਿਰੋਧੀ ਧਿਰ ਹੋ, ਤੁਸੀਂ ਸ਼ੀਸ਼ਾ ਦਿਖਾਉਣਾ ਇਹਨਾਂ ਨੂੰ। ਦੇਖੋ ਮੈਂ ਉਹੀ ਗੱਲ ਮੈਂ ਤੁਹਾਨੂੰ ਕਹੀ ਸੀ ਕਿ ਜਿਹੜਾ ਪੰਜਾਬ ਜਿਹੜੇ ਹਾਲਾਤ ਦੇ ਵਿੱਚ ਹੁਣ ਲੰਘ ਰਿਹਾ ਹੈ, ਇੱਥੇ ਜਿਹੜਾ ਕੇਜਰੀਵਾਲ ਮਾਡਲ ਹੈ ਉਹ ਲਿਆਉਣਾ ਬੜਾ ਜ਼ਰੂਰੀ ਹੈ, ਕਿਉਂਕਿ ਅੱਜ ਪੰਜਾਬ ਦੇ ਲੋਕਾਂ ਦੇ ਹਾਲਾਤ ਨਹੀਂ ਰਹੇ ਕਿ ਉਹ ਇੰਨੀ ਮਹਿੰਗੀ ਐਜੂਕੇਸ਼ਨ ਮਾਡਲ ਕਿਹੜਾ SYL ਵਾਲਾ ਮਾਡਲ ਜਾਂ ਪਰਾਲੀ ਵਾਲਾ ਮਾਡਲ ਮੈਂ ਦੱਸ ਰਿਹਾ ਜੀ ਕਿਹੜਾ ਮਾਡਲ ਵਾਲਾ ਮਾਡਲ ਹਾਂ ਕਿਹੜਾ ਮੈਂ ਦੱਸ ਰਿਹਾ ਸਾਡਾ ਇਹਨਾਂ ਚੋਂ ਕੋਈ ਮਾਡਲ ਨਹੀਂ ਸਾਡਾ ਕੇਵਲ ਤੇ ਕੇਵਲ ਹੈ ਆਮ ਆਦਮੀ ਦੇ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਸੁਧਾਰੇ ਜਾਣ ਅੱਜ ਤੁਸੀਂ ਮੁੰਡੀ ਸਾਹਿਬ ਸੁਣ ਲਓ ਪੰਜਾਬ ਤੇ ਦਿੱਲੀ ਨੂੰ ਜਿਹੜਾ ਇਕਨੋਮੀ ਦੇ ਆਧਾਰ ਤੇ ਕੰਪੇਅਰ ਨਹੀਂ ਕੀਤਾ ਜਾ ਸਕਦਾਗਾ ਪੰਜਾਬ ਅਤੇ ਦਿੱਲੀ ਦੀ ਖੇਤੀਬਾੜੀ ਨੂੰ ਕਿਸੇ ਹਾਲਾਤ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ ਪੰਜਾਬ ਅਤੇ ਦਿੱਲੀ ਦੀ ਇੰਡਸਟਰੀ ਨੂੰ ਕਿਸੇ ਤਰੀਕੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ ਹੁਣ ਤੁਸੀਂ ਜਵਾਬ ਦਿਓ ਕਿੱਥੇ ਰਿਸੋਰਸਿਸ ਹੈ ਕਿਵੇਂ ਉਹਨਾਂ 'ਚੋਂ ਪੈਸਾ ਕਮਾਇਆ ਜਾਊਗਾ ਅਤੇ ਕਿਵੇਂ ਪੰਜਾਬ ਦੇ ਹਾਲਾਤ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਪੁੱਛੋ ਪਾਰਟੀ ਸੰਭਾਲ ਨਹੀਂ ਆਉਂਦੀ ਇੱਕ ਜਵਾਬ ਦੇ ਲੈਂਦਾ ਬੇਟਾ ਸਾਹਿਬ ਦੇਖੋ ਪੰਜਾਬ ਦੀ ਆਪਾਂ ਗਵਰਨੈਂਸ ਦੀ ਗੱਲ ਕਰਦੇ ਹਾਂ ਠੀਕ ਹੈ ਨਾ ਇਹਦੇ ਬਾਰੇ ਤਾਂ ਆਪਾਂ ਕੰਪੇਅਰ ਕਰ ਹੀ ਸਕਦੇ ਹਾਂ ਨਾ ਪੰਜਾਬ ਅਤੇ ਦਿੱਲੀ ਨੂੰ ਹਾਂ ਠੀਕ ਹੈ ਅਤੇ ਇਹ ਦਿੱਲੀ ਦੇ ਵਿੱਚ ਗਵਰਨੈਂਸ ਤੁਸੀਂ ਕਿਸੇ ਹੋਸਪਿਟਲ ਜਾ ਕੇ ਦੇਖ ਲਓ ਠੀਕ ਹੈ ਉੱਥੇ ਇਲਾਜ ਫਰੀ ਹੁੰਦਾ ਹਰੇਕ ਨੂੰ ਇਲਾਜ ਮਿਲਦਾ ਕਿਸੇ ਸਕੂਲ ਜਾ ਕੇ ਦੇਖ ਲਓ ਅਮੀਰ ਦੇ ਬੱਚੇ ਉੱਥੇ ਪੜ੍ਹਦੇ ਨੇ ਗਰੀਬ ਦੇ ਬੱਚੇ ਉੱਥੇ ਪੜ੍ਹਦੇ ਨੇ ਉਹਨਾਂ ਨੂੰ ਵਧੀਆ ਐਜੂਕੇਸ਼ਨ ਮਿਲਦੀ ਹੈ ਟਰਾਂਸਪੋਰਟ ਦਾ ਹਾਲ ਦੇਖ ਲਓ ਉੱਥੇ ਉਹਨਾਂ ਤੋਂ ਸਿੱਖਣਾ ਚਾਹੀਦਾ ਇਹ ਕਹਿੰਦੇ ਮੈਂ ਆ ਰਿਹਾ ਇਹ ਕਹਿੰਦੇ ਕੇਜਰੀਵਾਲ ਮਾਡਲ ਪੰਜਾਬ 'ਚ ਲਾਗੂ ਹੋਣਾ ਚਾਹੀਦਾ ਗਵਰਨੈਂਸ ਦੇ ਮਾਮਲੇ 'ਚ ਕੇਜਰੀਵਾਲ ਤੋਂ ਸਿੱਖਿਆ ਜਾ ਸਕਦਾ ਤੁਸੀਂ ਕਹਿਣਾ ਚਾਹੁੰਦੇ ਹੋ ਨਹੀਂ ਮੈਨੂੰ ਉਹਨਾਂ ਦਾ ਆਪਦਾ ਦਿੱਲੀ ਜਿਹੜੀ ਦਿੱਲੀ ਹੈ ਦਿੱਲੀ ਇੱਕ ਜਗ੍ਹਾ ਉਹ ਹੈ ਅਤੇ ਪਾਪੂਲੇਸ਼ਨ ਭਾਵੇਂ ਤਕਰੀਬਨ ਪੰਜਾਬ ਜਿੰਨੀ ਹੈ ਦਿੱਲੀ ਦਾ ਬਿਲਕੁਲ ਹੀ ਪੈਟਰਨ ਹੋਰ ਹੈ ਪੰਜਾਬ ਦੇ 13,000 ਪਿੰਡ ਨੇ ਬੜੇ ਰਿਮੋਟ ਏਰੀਏ ਨੇ ਇੰਟਰਨੈਸ਼ਨਲ ਬਾਰਡਰ ਇੱਥੇ ਹੈ ਹਿੱਡੀ ਏਰੀਏ ਇੱਥੇ ਨੇ ਬੇਟ ਏਰੀਏ ਇੱਥੇ ਨੇ ਕੰਢੀ ਏਰੀਏ ਇੱਥੇ ਨੇ ਇੱਥੇ ਇਸ ਤਰ੍ਹਾਂ ਦਾ ਸੌਖਾ ਕੰਮ ਨਹੀਂ ਹੈ ਇਹ ਠੀਕ ਹੈ ਜੋ ਉਹਨਾਂ ਨੇ ਦਿੱਲੀ 'ਚ ਕਰਿਆ ਉਹ ਡੈਫੀਨੇਟਲੀ ਇੱਕ ਕਿਉਂਕਿ ਦਿੱਲੀ ਪਹਿਲਾਂ ਵੀ ਉਹੀ ਦਿੱਲੀ ਸੀ ਪਹਿਲਾਂ ਕਿਉਂ ਨਾ ਹੋਇਆ ਐਜੂਕੇਸ਼ਨ ਇੰਨੀ ਇਹ ਤਾਂ ਅੰਕੜੇ ਨੇ ਸਾਹਮਣੇ ਠੀਕ ਹੈ ਜਾਂ ਹੈਲਥ ਕਿਉਂ ਨਹੀਂ ਸੁਧੀ ਇਹ ਠੀਕ ਹੈ ਦਿੱਲੀ 'ਚ ਵਧੀਆ ਹੋਇਆ ਇਹ 'ਚ ਕੋਈ ਸ਼ੱਕ ਨਹੀਂ ਹੈ
ਪਰ ਜੇ ਅਸੀਂ ਆਖੀਏ ਦਿੱਲੀ ਮਾਡਲ ਜਾਂ ਕੇਜਰੀਵਾਲ ਦਾ ਕੋਈ ਮਾਡਲ ਅਜੇ ਤੱਕ ਉਸ ਤਰੀਕੇ ਦਾ ਸਾਹਮਣੇ ਆਇਆ, ਕਿਉਂਕਿ ਗਵਰਨੈਂਸ ਦਾ ਮਾਡਲ ਇੱਕ ਉਹਨਾਂ ਨੇ ਦਿੱਤਾ ਸੀ ਵੀ ਅਸੀਂ ਡੀਸੈਂਟਰਲਾਈਜ਼ ਕਰਾਂਗੇ, ਉਹ ਤਾਂ ਇੱਥੇ ਆਪਾਂ ਨੂੰ ਪਤਾ ਹੀ ਹੈ। ਪਰ ਮੈਂ ਦੂਜੀ ਗੱਲ ਜਿਹੜੀ ਕਹਿਣਾ, ਕਈ ਵਾਰ ਇਹ ਹੁੰਦਾ ਕਿਉਂਕਿ ਮੈਨੂੰ ਤਾਂ ਜ਼ਰੂਰੀ ਹੈ ਦੱਸਣਾ ਵੀ ਮੈਂ ਪੋਲੀਟੀਕਲੀ ਕਿਸੇ ਗੱਲ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਪਰ ਜਿਹੜੇ ਅੰਕੜਿਆਂ ਦੀ ਗੱਲ ਕਿਉਂਕਿ ਬਰਾੜ ਸਾਹਿਬ ਨੇ ਕਰੀ ਸੀ, ਇਹ ਜਿਹੜੇ ਐਜੂਕੇਸ਼ਨ ਅਤੇ ਹੈਲਥ ਦੇ ਅੰਕੜੇ ਨੇ ਇਹ 2018 ਦੇ ਨੇ, ਸਿਰਫ ਇੱਕੋ ਹੀ ਦੋ ਇੰਡੀਕੇਟਰ ਨੇ ਜਿੱਥੇ ਪੰਜਾਬ ਅੱਗੇ ਆਇਆ ਅਤੇ ਉਹਦੇ ਅੰਕੜੇ 2018 ਦੇ ਨੇ, ਉਸੇ ਰਿਪੋਰਟ 2018 ਦੇ ਉਹ ਅੰਕੜੇ ਲਏ ਨੇ, ਲਿਖਿਆ ਅਪ ਟੂ ਡੇਟ ਅੰਕੜੇ ਨੇ ਉਹ। ਬਾਕੀ ਜਗ੍ਹਾ ਦੇ ਉੱਤੇ ਬਹੁਤੇ ਅੰਕੜੇ 14-15, 15-16, 16-17 ਦੇ, ਔਰ ਉਹ ਵੀ ਕਿਉਂਕਿ ਯੂਨੀਫਾਰਮ ਨਹੀਂ, ਇਸ ਕਰਕੇ ਨਾ ਮੈਂ ਇਹਨਾਂ ਦੇ ਉੱਤੇ ਕੋਈ ਰਲਾਈ ਕਰਨ ਨੂੰ ਤਿਆਰ ਹਾਂ ਵੀ ਇਹ ਅੰਕੜਿਆਂ ਦੇ ਨਾਲ ਕੋਈ ਅਸੀਂ ਬਹੁਤ ਅੱਗੇ ਨਿਕਲ ਗਏ, ਨਾ ਮੈਂ ਉਹਨਾਂ ਅੰਕੜਿਆਂ 'ਤੇ ਰਲਾਈ ਕਰਨ ਨੂੰ ਤਿਆਰ ਹਾਂ ਵੀ ਉਹ ਬਹੁਤ ਪਿੱਛੇ ਨਿਕਲ ਗਏ, ਕਿਉਂਕਿ ਯੂਨੀਫਾਰਮਿਟੀ ਨਹੀਂ ਹੈ। ਮਿਸਟਰ ਬਰਾੜ, ਲਾਸਟ ਪੁਆਇੰਟ ਤੁਹਾਡਾ ਚਾਹੀਦੇ। ਮੈਂ ਬੇਨਤੀ ਇੱਕ ਗੱਲ ਦੀ ਕਰਦੇ ਹਾਂ ਕਿ ਜਦੋਂ 2002-07 ਵਾਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ 36,808 ਕਰੋੜ ਮਾਲੀਆ ਇਕੱਠਾ ਕੀਤਾ ਸੀ, ਜਿਹੜਾ ਕਿ ਪਿਛਲੀ ਸਾਡੀ 97 ਵਾਲੀ ਸਰਕਾਰ ਨਾਲੋਂ ਸਿਰਫ 63% ਦਾ ਵਾਧਾ ਸੀ। ਜਦੋਂ 2007-12 ਆਇਆ ਸੀ 87% ਦਾ ਵਾਧਾ ਕਰਕੇ 68,757 ਕਰੋੜ ਇਕੱਠੇ ਕੀਤੇ। ਜਦੋਂ 12-17 87% ਕਿਹੜੇ 7-12 ਜਦੋਂ 12-7 ਉਦੋਂ ਮਨਪ੍ਰੀਤ ਬਾਦਲ ਸੀ ਵਿੱਤ ਮੰਤਰੀ, ਉਸ ਗੱਲ ਤੇ ਉਹ ਇੱਕ ਡਿਫਰੈਂਟ ਹੈ ਨਾ, ਮਨਪ੍ਰੀਤ ਬਾਦਲ ਸੀ ਉਦੋਂ 4.5 ਸਾਲ ਰਹੇ, 4.5 ਸਾਲ ਰਹੇ। 12-17 ਤੱਕ ਜਿਹੜਾ ਸੀ 91% ਦਾ ਵਾਧਾ ਕਰਕੇ 1,31,299 ਕਰੋੜ ਤੇ ਛੱਡ ਕੇ ਗਏ ਆ, ਜਿਹੜਾ ਕਿ ਇਸ ਟਾਈਮ ਡਾਊਨ ਆ ਰਿਹਾ, ਭਾਵੇਂ ਆਕਸਾਈਜ਼ ਦਾ ਹੋਵੇ ਭਾਵੇਂ ਇਹਦਾ ਮਤਲਬ ਸਰਕਾਰ ਦੀ ਨਾਕਾਮੀ ਹੈ, ਮਨਪ੍ਰੀਤ ਬਾਦਲ ਦੀ ਨਾਕਾਮੀ ਹੈ, 100% ਨਾਕਾਮੀ ਹੈ। ਇੱਕ ਸਰਕਾਰ ਦੀ ਜਾਂ ਮਨਪ੍ਰੀਤ ਬਾਦਲ ਦੀ? ਮੈਂ ਸਰਕਾਰ ਦੀ ਕਹੂੰਗਾ, ਮੁੱਖ ਮੰਤਰੀ ਦੀ ਖੁਦ ਦੀ ਕਹੂੰਗਾ, ਮੈਂ ਕਿਸੇ ਤੀਜੇ ਤੇ ਨਹੀਂ ਕਹੂੰਗਾ। ਮੈਂ ਦੂਜੀ ਬੇਨਤੀ ਕਰਦਿਆਂ, ਮੁੰਡੀ ਸਾਹਿਬ ਨੂੰ ਮੇਰੀਆਂ ਗੱਲਾਂ ਦਾ ਗੁੱਸਾ ਬਹੁਤ ਲੱਗਿਆ, ਜੇ ਤੁਸੀਂ ਸਾਨੂੰ ਗਾਲਾਂ ਦੇਈ ਜਾਓ ਅਸੀਂ ਕਿੰਨੇ ਕੁ ਚਿਰ ਬਰਦਾਸ਼ਤ ਕਰਾਂਗੇ ਯਾਰ। ਮਤਲਬ ਇੱਕ ਜੇ ਤੁਹਾਡੇ ਕੋਲ, ਮੈਂ ਫਿਰ ਦੁਹਰਾਉਣਾ, ਜੇ ਸਰਕਾਰ ਨਹੀਂ ਸੁਣਦੀ ਲੋਕਪਾਲ ਪਿਆ, ਸਰਕਾਰ ਨਹੀਂ ਸੁਣਦੀ ਹਾਈ ਕੋਰਟ ਪਿਆ, ਜਿੱਥੇ ਮਰਜ਼ੀ ਜਾ ਲਓ, ਕੋਈ ਤੁਹਾਡੀਆਂ ਦਾ ਤਾਂ ਜਵਾਬ ਦੇ ਦੇਣਾ, ਫਿਰ ਦੇ ਦੂੰਗਾ ਮੈਂ ਜਵਾਬ ਤੁਹਾਡੀਆਂ। ਇਹਨਾਂ ਨੇ ਕਿਹਾ ਇਹਨਾਂ 14 ਸੀਟਾਂ ਤੁਹਾਡੀਆਂ, ਪਿਛਲੇ ਵਾਰੀ 4 MP ਸੀ, ਫਿਰ ਇੱਕ ਕਿਉਂ ਰਹੇਗੀ? ਇੱਕ ਗੱਲ ਤੇ ਆ ਜਾਓ। ਦੂਜੀ ਇਹਨਾਂ ਨੇ ਕਿਹਾ ਕਿ ਜਿਹੜਾ ਸਾਡੇ ਤੇ ਐਲੀਗੇਸ਼ਨ ਆਉਂਦੇ ਆ, ਤੁਹਾਡੇ ਹੀ ਬੰਦੇ ਕਹਿੰਦੇ ਆ ਬਠਿੰਡੇ ਦੀ ਰੈਲੀ ਦੇ ਵਿੱਚ ਕਿਹਾ ਕਿ ਟਿਕਟਾਂ ਵੇਚੀਆਂ ਗਈਆਂ, ਉਹਦੀ ਇਨਕੁਆਇਰੀ ਕਰਾ ਲਓ। ਤੁਹਾਡੇ ਹੀ ਅਮਨਦੀਪ ਕੌਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ ਪੰਜਾਬ ਦੀ, ਇੱਕ ਮਿੰਟ ਯਾਰ, ਆਪ ਤੇ ਅਕਾਲੀ ਦਲ ਦੀ ਡਿਬੇਟ ਨਹੀਂ ਕਰਦੇ ਪਏ ਆਪਾਂ, ਆਪਾਂ ਪੰਜਾਬ ਦੀ ਡਿਬੇਟ ਨਹੀਂ ਹੁੰਦਾਗਾ। ਲੋਕ ਸੁਣ ਰਹੇ ਆ ਕਿ ਸਾਡੇ ਤੇ ਐਲੀਗੇਸ਼ਨ ਲਾਤੇ ਤੇ ਗਣੀਏ ਤੋਂ ਤੋਤੇ ਹੋ ਗਏ, 52 ਲੜਕੀਆਂ ਦਾ ਉਹਨੇ ਨਾਂ ਲਿਆ ਕੇ ਪੰਜਾਬ ਦੀਆਂ ਦਾ ਨਾਲ ਕੀ ਕੁਛ ਵਾਪਰਿਆ, ਤੁਸੀਂ ਕੋਈ ਗੱਲ ਕੀਤੀ? 2 ਰਾਜਿਆ ਸਭਾ ਤੁਸੀਂ ਮੈਂਬਰ ਬਣਾਏ, 10 ਦਿਨ ਦੋਨਾਂ ਨੇ ਪਹਿਲਾਂ, ਜਿੱਦਣ ਰਾਜਿਆ ਸਭਾ ਬਣਦਿਆ 10 ਦਿਨ ਪਹਿਲਾਂ ਉਹਨਾਂ ਨੇ ਕੇਜਰੀਵਾਲ ਦੇ ਖਿਲਾਫ ਉਹਨਾਂ ਨੇ ਇਸ਼ਤਿਹਾਰ ਲਵਾਏ ਉਹਦੇ ਖਿਲਾਫ, ਤੇ 10 ਦਿਨਾਂ ਬਾਅਦ ਉਹਨੂੰ ਰਾਜਿਆ ਸਭਾ ਦਾ ਮੈਂਬਰ। ਮੁੰਡੀ ਸਾਹਿਬ ਕੋਈ ਜਵਾਬ ਹੈਗਾ ਤੁਹਾਡੇ ਕੋਲ? ਇੱਕ ਜਿਹੜਾ ਇਹ ਕਹਿੰਦੇ ਆ ਐਜੂਕੇਸ਼ਨ ਬਹੁਤ ਵਧੀਆ ਕਰਤੀ, 17-18 ਦਾ ਰਿਜ਼ਲਟ 22% ਡਾਊਨ ਆਇਆ ਸੀ ਤੁਹਾਡਾ, ਹਾਂ ਚਮਕਾ ਤੇ ਹੋਣੇ ਕੁਛ ਸਕੂਲ, ਕਿਉਂਕਿ ਉੱਥੇ ਪੈਸੇ ਹੈਗੇ ਤਾਂ ਕੁਛ ਚਮਕਾ ਤੇ ਹੋਣੇ, ਪਰ ਰਿਜ਼ਲਟ ਜਿਹੜਾ ਉਲਟਾ ਡਾਊਨ ਆਇਆ। ਮੁੰਡੀ ਸਾਹਿਬ ਕੋਈ ਜਵਾਬ ਹੈਗਾ ਤੁਹਾਡੇ ਕੋਲ? ਮੈਂ ਜਵਾਬ ਦੇਣਾ ਚਾਹੁੰਦਾ ਹਾਂ ਬਰਾੜ ਸਾਹਿਬ ਦਾ। ਇਹ ਜਿਹੜਾ ਕਹਿੰਦੇ ਨੇ ਨਾ ਕਿ ਕਾਰਵਾਈ ਕਰਨ ਲੋਕਪਾਲ ਹੈ ਫਲਾਣਾ ਹੈ, ਅਤੇ ਇਹ ਮੈਂ ਤੁਹਾਨੂੰ ਇਹ ਇਹਨਾਂ ਨੂੰ ਕਹਿਣੀ ਚਾਹੁੰਦਾ ਇਹ ਗੱਲ, ਥੋੜ੍ਹੀ ਜਿਹੀ ਵੇਟ ਕਰਨ, ਕਿਉਂਕਿ ਇਹ ਤਾਂ ਰਲ ਗਏ ਆ ਦੋਨੇ ਪਾਰਟੀਆਂ। ਕੈਪਟਨ ਸਰਕਾਰ ਖੁਸ਼ੀ ਮਨਾਵੇ ਇਸ ਅੰਕੜਿਆਂ ਤੇ, ਜੇ ਪਿਛਲੀ ਸਰਕਾਰ ਨੇ ਮਾੜਾ ਕਰਤਾ ਤਾਂ? ਨਹੀਂ ਬਿਲਕੁਲ, ਸਾਡੇ ਲਈ ਤਾਂ ਮੈਂ ਪਹਿਲਾਂ ਹੀ ਕਿਹਾ ਕਿ ਇਹ ਕੋਈ ਖੁਸ਼ੀ ਦੀ ਜਾਂ ਅਸੀਂ ਇਸ ਨੂੰ ਕੋਈ ਪੈਰਾਮੀਟਰ ਵੀ ਨਹੀਂ ਮੰਨ ਰਹੇ, ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ ਜਿਹੜਾ ਉਸ ਨੂੰ ਪੈਰਾਂ ਸਿਰ ਖੜੇ ਕਰਨ ਦੀ ਲੋੜ ਹੈ। ਜਿਹੜਾ ਪਿਛਲਾ ਸਮਾਂ ਗਿਆ, ਤੁਸੀਂ ਇਹ ਲੋਕਾਂ ਨੇ ਵੇਖਿਆ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਸਰਕਾਰ ਨੂੰ ਪਰਿਵਾਰ ਤੇ ਨਿਛਾਵਰ ਕੀਤਾ ਗਿਆ, ਕਿਵੇਂ ਨਿਛਾਵਰ ਕੀਤਾ ਗਿਆ, ਔਰ ਲੋਕਾਂ ਨੇ ਬਾਦਲ ਪਰਿਵਾਰ ਨੂੰ ਪ੍ਰਫੁੱਲਤ ਹੁੰਦਾ ਵੇਖਿਆ ਔਰ ਪੰਜਾਬ ਨੂੰ ਕਮਜ਼ੋਰ ਹੁੰਦਾ ਵੇਖਿਆ। ਲੋਕਾਂ ਨੇ ਵੇਖਿਆ ਕਿਵੇਂ ਇਹ ਪਰਿਵਾਰ ਐਡਾ ਤਨਾਅ ਬਣ ਗਿਆ। ਇੱਕ ਅੰਕੜੇ ਦੀ ਗੱਲ, 55,000 ਪੰਜਾਬ ਔਰ 2,00,000 ਕਰੋੜ ਦੇ ਦੇਖੇ ਗਏ ਸਹੀ, 55,000 ਕੁਛ ਨਾ ਕੋਈ ਪਤਾ ਨਹੀਂ, 2,00,000 ਕਰੋੜ ਪਲੀਜ਼ ਇੱਦਾਂ ਨਾ ਕਰੀਏ। ਮੈਂ ਸਿਰਫ ਇੱਕ ਅੰਕੜੇ ਦੀ ਗੱਲ ਕਰਨੀ ਸੀ ਵੀ ਪੰਜਾਬ ਦਾ ਰੈਵਨਿਊ, ਪੰਜਾਬ ਦੇ ਵਿੱਚ ਟੋਟਲ ਪੈਸਾ ਇਕੱਠਾ ਹੋਣਾ ਹੋਰ ਗੱਲ ਹੈ, ਤੁਸੀਂ ਜਾਇਦਾਦ ਵੇਚ ਦਿਓ ਪੈਸਾ ਇਕੱਠਾ ਹੋ ਜਾਏਗਾ, ਕਰਜ਼ਾ ਲੈ ਲਿਆ, 1.31 ਲੱਖ ਕਰੋੜ ਕਦੀ ਵੀ ਪੰਜਾਬ ਦਾ ਰੈਵਨਿਊ ਜਨਰੇਟ ਨਹੀਂ ਹੋਇਆ 5 ਸਾਲਾਂ ਦੀ ਗੱਲ। ਹਾਂ ਤੁਸੀਂ 5 ਸਾਲਾਂ ਦੀ, ਹਾਂ ਫੇਰ ਠੀਕ ਹੈ, ਫਿਰ ਮੇਰੇ ਕੋਈ ਤਰ੍ਹਾਂ ਜੀ ਇੱਕ ਮੈਂ ਗਰਗ ਸਾਹਿਬ ਤੁਹਾਡੀ ਗੱਲ ਦਾ ਜਵਾਬ ਦੇ ਦਿਆਂ ਔਰ ਕੇਬੀ ਜੀ ਤੁਹਾਨੂੰ ਵੀ ਦੇ ਦਿਆਂ।
साढ़े दस साल एक भी प्रॉपर्टी वेच के किसी तनखा दी हो काम से लाई हो पूरी गल प्रॉपर्टी वेच के तनखा नहीं दी वैसे वेची है कुल मिला के मेरा सवाल पंजाब तक है मेरा पंजाब है जिहड़ा अपना पंजाब जिसनूं मैं कहिंदा सी कहिंदा हाँ साडा पंजाब जिसनूं मैं कहिंदा सी कहिंदा हाँ खुशहाल पंजाब जिसनूं मैं कहिंदा सी पता नहीं कहिंदा हाँ होवेगा कि नहीं होवेगा। मेरा सवाल तो पंजाब दे उस भविख नाल जुड़िया होया गुड गवर्नेंस ऑफ पंजाब बेस्ट क्यों नहीं मैं सवाल पूछा सीगा असी यह सवाल किया सीगा पर यह सवाल मैं लगता है इस सवाल का जवाब बहुत दूर तक है क्योंकि सियासत की जो गुड गवर्नेंस आपकी नहीं होगी फिर पंजाब की गुड गवर्नेंस नहीं हो सकती। बहुत धन्यवाद।